हाँ जी, अस्सलाम वालेकुम। तुसीं देख रहे हो ए वीजी दी पंजाबी। लो जी, मैं वीडियो लै के आया जिहदे विच मैं तुहाडे नाल शेयर करांगा हुण चैप्टर नंबर 17 दा तीसरा चौथा पार्ट है, चौथा और आखिरी पार्ट जिहदे विच चैप्टर नंबर 17 मैं मुकम्मल करांगा तुहाडे नाल। ते इहदे विच मैं तुहाडे नाल आखिर ते शेयर करांगा बोला जिहड़ा चाहिए डी ए एस दा, डी ए ए दा या एक्स ए बी दी। ठीक है जी, ये जे बोल बोला दी कंपनी है, मैंने तो जिहड़ा बोला ये चाहिए या फिर जे तुहानू जिहड़े डेकोरेशन है दी स्कोरता ਜਿਹੜੀ ਡਿਕਰੈਸ਼ਨ ਦਿਕੋਰਤਾ ਡਿਸਕੋਰਤਾ ਯਾਨੀ ਕਿ ਜੇ ਤੁਸੀਂ ਦੁੱਧ ਵਗੈਰਾ ਟਰਾਂਸਪੋਰਟ ਕਰਦੇ ਹੋ, ਡਾਕੂਮੈਂਟ ਟਰਾਂਸਪੋਰਟ ਦਾ ਲਾ ਅਤੇ ਗ੍ਰੀਨ ਕਲਰ ਦਾ ਡਾਕੂਮੈਂਟ ਹੁੰਦਾ ਹੈ ਜਾਂ ਡਾਕੂਮੈਂਟ ਦੀ ਇਕਵੀਪੋਲੈਨ ਅਤੇ ਜਿਹੜਾ ਕਿ ਉਹੀ ਡਾਕੂਮੈਂਟ ਹੁੰਦਾ ਦੁੱਧ ਟਰਾਂਸਪੋਰਟ ਕਰਨ ਵਾਲਾ, ਉਹਦੇ ਬਾਰੇ ਅਸੀਂ ਗੱਲ ਕਰਾਂਗੇ। ਫਿਰ ਇਸ ਤੋਂ ਇਲਾਵਾ ਮੈਂ ਤੁਹਾਡੇ ਨਾਲ ਗੱਲ ਕਰਾਂਗਾ ਜਿਹੜਾ ਕਿ ਐਨੀਮਲ ਵੀ ਜਿੰਦੇ ਜਾਨਵਰ ਟਰਾਂਸਪੋਰਟ ਕਰਨ ਵਾਲਾ ਸਰਟੀਫਿਕੇਟ ਹੈਗਾ ਉਹ ਕਿਵੇਂ ਦਾ ਕੀ ਹਿਸਾਬ ਕਿਤਾਬ ਹੈ, ਔਰ ਇਸ ਤੋਂ ਇਲਾਵਾ ਮੈਂ ਜਿਹੜਾ ਕਿ ਤੁਹਾਡੇ ਨਾਲ ਸ਼ੇਅਰ ਕਰਾਂਗਾ ਟਰਾਂਸਪੋਰਟ ਦਾ ਰਿਫਿਊਤੀ, ਜੇ ਤੁਸੀਂ ਟਰਾਂਸਪੋਰਟ ਕਰਦੇ ਰਿਫਿਊਤੀ ਕੁਝ ਖਾਸ ਕਿਸਮ ਦੇ ਡਾਕੂਮੈਂਟ ਚਾਹੀਦੇ ਨੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗਾ। ਇਹਦੇ ਤੋਂ ਇਲਾਵਾ ਆਰ ਦੀ ਇਹ ਤੋਂ ਇਲਾਵਾ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਜਦ ਤੁਸੀਂ ਦੁਕਾਨਾਂ ਵਗੈਰਾ ਪਾਰ ਕਰਦੇ ਹੋ ਕਿਹੜੇ ਡਾਕੂਮੈਂਟ ਜਨਰਲੀ ਤੁਹਾਨੂੰ ਸਾਰੇ ਚਾਹੀਦੇ ਹੁੰਦੇ ਨੇ। ਅੱਗੇ ਵਧਣ ਤੋਂ ਪਹਿਲੇ ਨਵੇਂ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਬਾਕੀ ਹੈਲਪ ਹੋ ਸਕੇ। ਕਮ ਸੇ ਕਮ ਉਹਨਾਂ ਬੰਦੇ ਨੇ ਜ਼ਰੂਰ ਸ਼ੇਅਰ ਕਰੋ ਜਿਹੜੇ ਕਹਿੰਦੇ ਨੇ ਚੀਕੂ ਜੀ ਮੁਸ਼ਕਲ ਹੈ। ਲਓ ਜੀ, ਗੱਲ ਕਰ ਰਹੀ ਸੀ ਪਰ ਟਰਾਂਸਪੋਰਟ ਦੀ ਤਬਾਕੀ, ਜੇ ਤੁਸੀਂ ਟਰਾਂਸਪੋਰਟ ਕਰਦੇ ਤਬਾਕੀ ਹੁਣ ਐਕਸਾਈਜ਼ ਡਿਊਟੀ ਜਿਹੜੀਆਂ ਨਾ ਇਹ ਪੇਮੈਂਟ ਹੋਈ ਹੋਣੀ ਚਾਹੀਦੀ ਹੈ। ਇਹਦੇ ਲਈ ਨਾ ਇੱਕ ਸਰਟੀਫਿਕਾ ਤੋਂ ਬਣਦਾ ਹੈ ਦਾ ਡੀ ਏ ਏ ਦਾ ਜਾਂ ਡੀ ਏ ਐੱਸ ਦਾ, ਠੀਕ ਹੈ ਜੀ, ਜਿਹੜਾ ਕਿ ਤੁਹਾਡੇ ਨਾਲ ਹੋਣਾ ਲਾਜ਼ਮੀ ਹੈ। ਠੀਕ ਹੈ, ਜਾਂ ਤੁਸੀਂ ਪਾਰ ਵਗੈਰਾ ਕਰਦੇ ਹੋ ਬਾਰਡਰ ਵਗੈਰਾ ਮੰਨ ਲਓ ਪਾਰ ਕਰਦੇ ਹੋ, ਠੀਕ ਹੈ, ਅਤੇ ਯਾਨੀ ਕਿ ਐਕਸਾਈਜ਼ ਡਿਊਟੀ ਡਿਊਟੀਜ਼ ਵਗੈਰਾ ਜਿਹੜੀਆਂ ਨੇ ਪੇਮੈਂਟ ਹੋਣ ਦੇ ਲਈ ਜਿਹੜਾ ਸਰਟੀਫਿਕੇਟ ਹੈ ਉਹ ਨਾਲ ਲਿਖਾਉਣਾ ਲਾਜ਼ਮੀ ਹੈ ਮੈਰਿਟ ਦੀ ਚੀਜ਼ ਵਾਲੀ। ਠੀਕ ਹੈ ਜੀ, ਕਹਿੰਦੇ ਟਰਾਂਸਪੋਰਟ ਤੋਂ ਤਬਾਕੀ ਤਬਾਕੂ ਵਗੈਰਾ ਜਾਂ ਤੁਸੀਂ ਟਰਾਂਸਪੋਰਟ ਕਰੋ ਜਾਂ ਫਿਰ ਤੁਸੀਂ ਅਲਕੋਹਲ ਜਾਂ ਫਿਮ ਫੀਰ ਅੱਗ ਲੱਗਣ ਵਾਲੇ ਮਟੀਰੀਅਲ ਇੱਦਾਂ ਦੀ ਟਰਾਂਸਪੋਰਟ ਕਰੋਗੇ ਤਾਂ ਇਹ ਚੀਜ਼ਾਂ ਤਾਂ ਨਾਲ ਚਾਹੀਦੀਆਂ ਨੇ, ਉਹ ਵੀ ਟਰਾਂਸਪੋਰਟ ਇੰਟਰਨੈਸ਼ਨਲ ਲੈਵਲ ਦਾ ਕਰੋਗੇ ਤਾਂ। ਕਹਿੰਦੇ ਟਰਾਂਸਪੋਰਟ ਤੋਂ ਤਬਾਕੀ ਤਬਾਕੂ ਤੁਸੀਂ ਟਰਾਂਸਪੋਰਟ ਕਰਦੇ ਹੋ ਸਿਗਰਟ ਵਗੈਰਾ, ਕਿਉਂਕਿ ਲਿਮਿਟ ਹੁੰਦੀ ਹੈ ਨਾ, ਜੇ ਤੁਸੀਂ ਆਪਣੇ ਜ਼ਰੂਰਤ ਲਈ ਇਸਤੇਮਾਲ ਕਰੋ ਤਾਂ ਉਹ ਟਰਾਂਸਪੋਰਟ ਕਰ ਸਕਦੇ ਹੋ, ਲੇਕਿਨ ਜੇ ਤੁਸੀਂ ਕਾਰੋਬਾਰ ਲਈ ਕਰੋਗੇ ਤਾਂ ਸਾਰੀ ਗੱਲ ਉਹਦੇ ਲਈ ਤੁਹਾਡੇ ਕੋਲ ਮਜ਼ੀਦ ਸਰਟੀਫਿਕੇਸ਼ਨ ਚਾਹੀਦੀ ਹੋਵੇਗੀ। ਕਹਿੰਦੇ ਨੈਸਰੀ ਅਵੇਅਰ ਡਾਕੂਮੈਂਟ ਤੋਂ ਦੀ ਚਰਟੀਫਿਕੀ ਕਹਿੰਦੇ ਤੁਹਾਡੇ ਕੋਲ ਡਾਕੂਮੈਂਟ ਚਾਹੀਦਾ ਸਰਟੀਫਿਕੇਟ ਦਾ ਲਾ ਪੋਜੀਸ਼ਨ ਦਾ ਲਾ ਮੇਰਚੀ ਇਨ ਮਰੀ ਤੋਂ ਦਲਾ ਅੱਛੀ ਹੈ, ਕਹਿੰਦੇ ਮਰੀ ਤੋਂ ਦੀ ਅੱਛੀ ਅੱਛੀ ਦੇ ਜਿਹੜਾ ਹੋਣਾ ਚਾਹੀਦਾ ਹੈ ਮਰੀ ਤੋਂ ਚੀਜ਼ ਦਾ ਤੁਹਾਨੂੰ ਯਾਨੀ ਕਿ ਡੀ ਏ ਏ ਜਾਂ ਡੀ ਏ ਐੱਸ ਹੋਣਾ ਚਾਹੀਦਾ। ਠੀਕ ਹੈ, ਇਹਨਾਂ ਦੋਵਾਂ 'ਚੋਂ ਇੱਕ ਦਰੁਸਕਿਨ ਬਿਹੇਵੀਅਰ ਹੋਇਆ ਇਹਦੇ ਮੈਰਿਟ ਤੋਂ ਦੇ ਇਹਦੇ ਲੈਵਲ ਦੇ ਉੱਤੇ ਹੋਣਾ ਚਾਹੀਦਾ। ਠੀਕ ਹੈ, ਮਨਜ਼ੂਰ ਸ਼ੁਦਾ ਯਾਨੀ ਕਿ ਹੋਣਾ ਚਾਹੀਦਾ ਇਸ ਲੈਵਲ ਦੇ ਉੱਤੇ ਮੈਰਿਟ ਦੀ ਇਹ ਚੀਜ਼ ਆ, ਜੇ ਤੁਸੀਂ ਇਸ ਤਰ੍ਹਾਂ ਦਾ ਸਮਾਨ ਟਰਾਂਸਪੋਰਟ ਕਰਨਾ ਤਾਂ ਵੇਅਰ ਹੋਇਆ ਪਰ ਟਰਾਂਸਪੋਰਟ ਤੋਂ ਟਰਾਂਸਪੋਰਟ ਕੋਲ ਫੀਮ ਹੈ ਫੀਰ ਨੈਚ ਸਾਰੀ ਆ ਵੇਅਰ ਹੈ ਫੀਮ ਹੈ ਫੀਰ ਹੈ, ਜੇ ਤੁਸੀਂ ਅੱਗ ਲੱਗਣ ਵਾਲਾ ਮਟੀਰੀਅਲ ਟਰਾਂਸਪੋਰਟ ਕਰਦੇ ਹੋ ਤਾਂ ਲਾਜ਼ਮੀ ਹੋਣਾ ਚਾਹੀਦਾ ਹੈ ਇਹ ਉਹਨਾਂ ਡਾਕੂਮੈਂਟ ਤੋਂ ਕਿ ਚਰਟੀਫਿਕੀ ਲਾ ਪੋਜੀਸ਼ਨ ਹੈ ਇੱਕ ਡਾਕੂਮੈਂਟ ਜਿਹੜਾ ਕਿ ਸਰਟੀਫਾਈਡ ਕਰੇ ਤੁਹਾਡੀ ਪੋਜੀਸ਼ਨ ਦਿਲ ਮਾਰਚੀ ਸਮਾਨ ਦੀ ਦਿਲ ਮੈਰੀ ਤੋਂ ਦਿਲ ਦਿਲ ਆਲਾ ਆ ਚੀਜ਼ ਆ ਮਰੀ ਤੋਂ ਦੀ ਚੀਜ਼ ਆ ਅਤੇ ਮੇਰੀ ਤੋਂ ਦੀ ਚੀਜ਼ਾਂ ਦੇ ਲੈਵਲ ਦੇ ਉੱਤੇ ਤੁਹਾਨੂੰ ਵੈਰੀਫਾਈ ਕਰੇ ਜੇ ਤੁਸੀਂ ਫੀਮ ਫੀਰੇ ਅੱਗ ਲਗਾਉਣ ਵਾਲਾ ਕੋਈ ਮਟੀਰੀਅਲ ਇਸ ਤਰ੍ਹਾਂ ਲੈ ਕੇ ਜਾਂਦੇ ਹੋ ਦਰੁਸ ਕੈਨ ਬਿਹੇਵੀਅਰ ਹੋਇਆ ਉਹੀ ਡਾਕੂਮੈਂਟ ਹੈ ਡੀ ਏ ਏ ਔਰ ਡੀ ਏ ਐੱਸ ਦਾ ਸੀ। ਠੀਕ ਹੈ, ਇਹ ਬੋਲੇ ਤਾਂ ਜਾਂ ਫਿਰ ਐਕਸ ਏ ਵੀ ਹੁੰਦਾ ਵੇਅਰ ਹੋਇਆ ਇਸ ਕਰਕੇ ਵੀ ਇਹ ਕਹਿੰਦੇ ਵੀ ਟਰਾਂਸਪੋਰਟ ਇੰਟਰਨੈਸ਼ਨਲ ਵਾਲੇ ਦੀ ਬੈਨਜ਼ੀਨ ਆ ਜੀ ਬੈਨਜ਼ੀਨ ਟਰਾਂਸਪੋਰਟ ਇੰਟਰਨੈਸ਼ਨਲ ਲੈਵਲ ਦੇ ਉੱਤੇ ਸਰਵੇ ਚਾਹੀਦਾ ਹੁੰਦਾ ਡੀ ਏ ਏ ਦਰੁਸ ਕੈਨ ਬਿਹੇਵੀਅਰ ਆ ਡੀ ਏ ਏ ਤਾਂ ਫਿਰ ਚਾਹੀਦਾ ਹੈ ਪਰ ਟਰਾਂਸਪੋਰਟ ਤੋਂ ਇਹ ਸਰਟੀਫਿਕਾਟ ਹੁੰਦੇ ਨੇ ਠੀਕ ਹੈ ਇਹ ਬੋਲਾ ਹੁੰਦਾ ਇਹ ਬੋਲੋ ਬੋਲਾ ਇਹਨੂੰ ਕਹਿੰਦੇ ਨੇ ਬੋਲਾ ਦੀ ਕੰਪਨੀ ਆ ਮੈਂ ਤੋਂ ਕਹਿੰਦੇ ਪਰ ਟਰਾਂਸਪੋਰਟ ਤੋਂ ਇਹ ਮਿਰਚੀ ਤੂਤੀ ਜਨੇਰੀ ਕਹਿੰਦੇ ਸਤੂਤੀ ਜਨੇਰੀ ਜਨਰਲੀ ਜਿਹੜੇ ਸਾਰੇ ਸਮਾਨ ਤੁਸੀਂ ਟਰਾਂਸਪੋਰਟ ਕਰਦੇ ਹੋ ਨੋਨ ਈ ਪੀ ਯੂਜ਼ ਆ ਤੋਂ ਫਤੂਰਾ ਦੀ ਕੰਪਨੀਆਂ ਤੋਰੀਆ ਕਹਿੰਦੇ ਕੰਪਨੀ ਦਾ ਕੋਈ ਫਤੂਰਾ ਵਗੈਰਾ ਨਹੀਂ ਚਾਹੀਦਾ ਹੁੰਦਾ ਗਲਤੀ ਨੇ ਫਾਲਸ ਹੋਇਆ ਸਰਟੀਫਿਕੇਸ਼ਨ ਚਾਹੀਦੀ ਹੈ ਪ੍ਰੋਪਰ ਕੇ ਫਤੂਰਾ ਤਾਂ ਫਤੂਰਾ ਰਹਿ ਗਿਆ ਕਹਿੰਦੇ ਪਰ ਟਰਾਂਸਪੋਰਟ ਤੋਂ ਬੇਬੇਨ ਦੇ ਅਲਕੋਹਲਿਕ ਹੋ ਜੇ ਤੁਸੀਂ ਅਲਕੋਹਲ ਵਗੈਰਾ ਟਰਾਂਸਪੋਰਟ ਕਰਦੇ ਹੋ ਨੋਨ ਸਰਵੇ ਨਹੀਂ ਚਾਹੀਦਾ ਡੀ ਏ ਐੱਸ ਕਿਉਂ ਨਹੀਂ ਚਾਹੀਦਾ ਡੀ ਏ ਐੱਸ ਚਾਹੀਦਾ ਕਹਿੰਦੇ ਡੀ ਏ ਐੱਸ ਨਹੀਂ ਚਾਹੀਦਾ ਮਾਂ ਦਾ ਡੀ ਏ ਏ ਡੀ ਏ ਏ ਵੀ ਚਾਹੀਦਾ ਹੁੰਦਾ ਡੀ ਏ ਐੱਸ ਵੀ ਚੱਲ ਜਾਂਦਾ ਇਸ ਕਰਕੇ ਡੀ ਫਾਲਸ ਹੋਇਆ ਅਲਕੋਹਲ ਦੇ ਲਈ ਡੀ ਏ ਐੱਸ ਚੱਲੇ ਵੀ ਕਾ ਵੀ ਕਹਿੰਦੇ ਟਰਾਂਸਪੋਰਟ ਪੈਟਰੋਲ ਜੇ ਟਰਾਂਸਪੋਰਟ ਕਰਦੇ ਬੋਲੀਏ ਥੋੜ੍ਹੀ ਇਲੈਕਟਰਾ ਦੀ ਵਿਤੂਰਾ ਕਹਿੰਦੇ ਲਾਜ਼ਮੀ ਇਲੈਕਟਰਾ ਦੀ ਵਿਤੂਰਾ ਦੇਖੋ ਜੀ ਲਾਜ਼ਮੀ ਜੇ ਤੁਸੀਂ ਪੈਟਰੋਲ ਟਰਾਂਸਪੋਰਟ ਕਰਦੇ ਪਏ ਤਾਂ ਤੁਹਾਡੇ ਕੋਲ ਇਹ ਸਰਟੀਫਾਈਡ ਹੋਣਾ ਚਾਹੀਦਾ ਆਦੀ ਆਰ ਦਾਸ ਦਾ ਠੀਕ ਹੈ ਇਸ ਕਰਕੇ ਫਾਲਸ ਹੋ
Per trasporto benzina, benzina trasporto lì, non obbligatorio compilare una scheda tecnica, e non è obbligo scheda tecnica compilare. Devi scheda tecnica compilare, lasmi karna, perché devi smesi detail di strip, type da kina material, kira material, tike. Contenendo le indicazioni, di indicazione non di è, qualche ne faccio che precauzioni da usare da in caso di incidente o di perdita del carico, e che in case zaman perdita kho jave zaman incident accident ho jate fir compilare karna hai, galti ne falso hai fir nahi karna hai pehle hi karna hai theek hai is karke falso hai je koi kho janda accident ho janda fir mazid annotation tusi annotare karna hunda mazid tusi ode vich add karna hunda ki masla hoya hai baki tusi pehle likh ke karna nahi sir ke falso hoya hun saab aa gaya ke eh kehne pe jehde saab hunda na ਕਹਿੰਦੇ ਵੀ ਨੋਨ ਕਹਿੰਦੇ ਨੋਨ ਕੂਰੇ ਬੋਲਾ ਲਾ ਬੋਲਾ ਦੀ ਕੰਪਨੀ ਅਮਾਨ ਤੋਂ ਐਕਸ ਵਿਕ ਸਾਬ ਪਰ ਆਕਵਾ ਕਹਿੰਦੇ ਆਕਵਾ ਪਾਣੀ ਦੇ ਲਈ ਲਾਗੂ ਨਹੀਂ ਹੋਣਾਗਾ ਦਰਸ ਕਿਨੇ ਵੇਵਰ ਹੈ ਪਾਣੀ ਦੇ ਲਈ ਲਾਗੂ ਨਹੀਂ ਹੋਣਾਗਾ ਜੇਰੀ ਗੱਲ ਹੈ ਇਹ ਤਬਾਕੂ ਅੱਗ ਲੱਗਣ ਵਾਲਾ ਮਟੀਰੀਅਲ ਕੋਲ ਵਗੈਰਾ ਇਹਨਾਂ ਚੀਜ਼ਾਂ ਲਈ ਲਾਗੂ ਹੋਵੇਗਾ ਨਾ ਠੀਕ ਹੈ ਕਹਿੰਦੇ ਨੋਨ ਕੂਰੇ ਬੋਲਾ ਦੀ ਕੰਪਨੀ ਅਮਾਨ ਤੋਂ ਬੋਲਾ ਨਹੀਂ ਚਾਹੀਦਾ ਹੈ ਇੱਕ ਸਾਬ ਦਾ ਪਿਆਰ ਮੈਂ ਫੀਰੇ ਅੱਗ ਲੱਗਣਾ ਮਟੀਰੀਅਲ ਲਈ ਗਲਤ ਕਿਨੇ ਫਾਲਸ ਹੋਇਆ ਜ਼ਰੂਰੀ ਚਾਹੀਦੇ ਦੇ ਲਈ ਨੋਨ ਕੂਰੇ ਨੋਨ ਕੂਰੇ ਲਾ ਬੋਲਾ ਦੀ ਕੰਪਨੀ ਹੈ ਮੈਂ ਤੋ ਸਾਬ ਤਬਾਕੀ ਗਲਤ ਕਿਨੇ ਫਾਲਸ ਹੋਇਆ ਤਬਾਕੀ ਲਈ ਵੀ ਚਾਹੀਦਾ ਹੈ ਕਿਉਂਕਿ ਇਹ ਮੈਰੀ ਤੋਂ ਦੀ ਐਚੀ ਜਿਹੜਾ ਹੈ ਉਹਦੇ ਅੰਡਰ ਆਉਣ ਦੇ ਲਈ ਸਾਬ ਜਾਂ ਫਿਰ ਦਾਸ ਜਾਂ ਦਾ ਹੋਣਾ ਚਾਹੀਦਾ ਸਰਟੀਫਿਕੇਸ਼ਨ ਉਹਦੇ ਅਕੋਰਡਿੰਗ ਜਿਹੜਾ ਸਮਾਨ ਹੈ ਇਸ ਕਰਕੇ ਇਹ ਵੀ ਫਾਲਸ ਹੋ ਕਹਿੰਦੇ ਨੋਨੋ ਕੂਰੇ ਨਹੀਂ ਲਾਜ਼ਮੀ ਹੈ ਕੰਪਨੀ ਮੈਂ ਤੋ ਸਭ ਪਰ ਓਲੀਓ ਮਿਨਰਾਲੀ ਲਈ ਵੀ ਲਾਜ਼ਮੀ ਹੈ ਇਸ ਕਰਕੇ ਇਹ ਵੀ ਗਲਤ ਕਿਨੇ ਫਾਲਸ ਹੋਇਆ ਅੱਗੇ ਲਓ ਜੀ ਆ ਗਿਆ ਸਾਡੇ ਕੋਲ ਜੇ ਤੁਸੀਂ ਟਰਾਂਸਪੋਰਟ ਕਰਦੇ ਹੋ ਲਾਤੇ ਦੁੱਧ ਟਰਾਂਸਪੋਰਟ ਕਰਦੇ ਹੋ ਨਾ ਤਾਂ ਤੁਹਾਡੇ ਲਈ ਇੱਕ ਡਾਕੂਮੈਂਟ ਦੀ ਟਰਾਂਸਪੋਰਟ ਤੋਂ ਦੀ ਲਾਤੇ ਹੁੰਦਾ ਠੀਕ ਹੈ ਜੀ ਡਾਕੂਮੈਂਟ ਤੋਂ ਦੀ ਟਰਾਂਸਪੋਰਟ ਤੋਂ ਦਾ ਲਾਤੇ ਗ੍ਰੀਨ ਕਲਰ ਦਾ ਹੁੰਦਾ ਹੈ ਠੀਕ ਹੈ ਜਿਹਦੇ ਵਿੱਚ ਦੁੱਧ ਦੇ ਬਾਰੇ ਡਿਟੇਲ ਵਗੈਰਾ ਲਿਖੀ ਹੋਈ ਹੁੰਦੀ ਹੈ ਠੀਕ ਹੈ ਅਤੇ ਜਿਹਦੇ ਵਿੱਚ ਡਿਕੋਰੇਸ਼ਨ ਦੀ ਸਕੋਰਤ ਹੈ ਠੀਕ ਹੈ ਜੀ ਡਿਕੋਰੇਸ਼ਨ ਦੀ ਸਕੋਰਤਾ ਜਾਂ ਫਿਰ ਡਾਕੂਮੈਂਟ ਤੋਂ ਦੀ ਇਕਵੀਪੋਲੈਂਟੇ ਜਿਹਨੂੰ ਕਹਿੰਦੇ ਨੇ ਠੀਕ ਹੈ ਜੀ ਇਹ ਵੀ ਲਾਜ਼ਮੀ ਹੁੰਦੇ ਨਾਲ ਠੀਕ ਹੈ attrezione sanitaria dei doni da che per trasportare latte trasporto con l'idud de alimenti in genere generali alimenti in genere necessari generali non c'è idonda decorazione scorta già mi mettono da se decorazione scorta c'è idonda o dal documento di equipollente documento di equivalente di un candene che green color da documento di trasporto del latte drus che non è vero è un carico alla gassi trasporto animali vivi di giunti di hanno trasporto di oggi di hanno trasporto con lì e delle tesi lo trasporto con lì green color da si è le chiedere di hanno trasporto con lì e red color da onda ठीक है जी animali vivi lì ed è vice tu c'è cosa che sono di indication di gemme che e che tu si na 65 ਕਿਲੋਮੀਟਰ ਤੋਂ ਜ਼ਿਆਦਾ ਤ੍ਰਿਜਿਤੀ ਜਿਹੜੀ ਤੁਸੀਂ ਕਰਨੀ ਹੈ 65 ਕਿਲੋਮੀਟਰ ਤੋਂ ਘੱਟ ਹੋਣੀ ਚਾਹੀਦੀ ਹੈ ਯਾਨੀ ਕਿ 65 ਕਿਲੋਮੀਟਰ ਤੋਂ ਵੱਧ ਤੁਸੀਂ ਕੰਟੀਨਿਊ ਚੱਲ ਨਹੀਂ ਸਕਦੇ ਹੈ ਫਿਰ 65 ਕਿਲੋਮੀਟਰਾਂ ਬਾਅਦ ਇਹ ਨਹੀਂ ਜਾ ਕੇ ਤੁਸੀਂ ਜਾਨਵਰ ਵਿੱਚ ਹੀ ਬੈਠੇ ਹੋ ਤੁਸੀਂ ਜਾ ਕੇ ਤਾਂ ਲੰਮੇ ਪੈ ਜਾਣਾ ਤੁਸੀਂ ਸੌਂ ਜਾਣਾ ਰੈਸਟ ਕਰਨੀ ਹੈ ਨਹੀਂ 65 ਕਿਲੋਮੀਟਰਾਂ ਬਾਅਦ ਜਦ ਤੁਸੀਂ ਅੱਗੇ ਪਹੁੰਚੋਗੇ ਤਾਂ ਤੁਸੀਂ ਜਾ ਕੇ ਜਾਨਵਰਾਂ ਨੂੰ ਉੱਥੇ ਲਾਣਾ ਖੁੱਲ੍ਹਣ ਖੁੱਲ੍ਹੀ ਜਗ੍ਹਾ ਫਿਰਨ ਟੁਰਨਗੇ ਉਹਨਾਂ ਦਾ ਸਤਾਲਾ ਸੂਲਾ ਪ੍ਰੋਪਰ ਹੋਣਾ ਚਾਹੀਦਾ ਕਵਾਨੀਨ ਦੇ ਤਹਿਤ ਦੁਰਾਤਾ ਫੀਨੋ ਆ ਮੈਕਸੀਮਮ ਤੁਸੀਂ ਚਲਾ ਸਕਦੇ ਹੋ ਨੂੰ ਆ ਉੱਤੇ ਹੋਰ ਹੈ ਉਹ ਵੀ ਦਿਨ ਦੇ ਟਾਈਮ ਤੇ 8 ਘੰਟੇ ਤੁਸੀਂ ਇਹਨੂੰ ਡਰਾਈਵ ਕਰ ਸਕਦੇ ਹੋ ਯਾਨੀ ਕਿ ਜਿਹੜੇ ਜਾਨਵਰਾਂ ਨੂੰ 8 ਘੰਟੇ ਡਰਾਈਵ ਕਰ ਸਕਦੇ ਹੋ ਤੁਸੀਂ ਲੇਕਿਨ ਇਹ ਨਹੀਂ ਕਿ ਮੰਨ ਲਓ ਕੋਈ ਜਾਨਵਰ ਆ ਰਹੇ ਨੇ ਜਰਮਨ ਤੋਂ ਜਾਂ ਕਿਤੇ ਉਧਰੋਂ ਦੂਰੋਂ ਆ ਰਹੇ ਨੇ ਉਹਨਾਂ ਲਈ ਰਸਤੇ ਵਿੱਚ ਰੁਕਣਾ ਹੈ ਜੇਕਰ ਤੁਸੀਂ ਤਾਂ ਰੁਕਣ ਲਈ ਔਰ ਜਾਨਵਰਾਂ ਦੇ ਲਈ ਜੀਵਦੇ ਜਾਨਵਰਾਂ ਦੇ ਲਈ ਜਗ੍ਹਾ ਸਤਾਲਾ ਸ਼ਾਲਾ ਹੋਣਾ ਚਾਹੀਦਾ ਜਿੱਥੇ ਕਿ ਉਹ ਆਪਣੀਆਂ ਲੱਤਾਂ ਹੱਥਾਂ ਟੰਗਾਂ ਸ਼ੰਗਾਂ ਸਿਧੀਆਂ ਕਰ ਲਵਾਂ ਫਿਰ ਦੁਬਾਰਾ ਲੱਦ ਕੇ ਫਿਰ ਅੱਗੇ ਟਰਾਂਸਪੋਰਟ ਕਰਨਾ ਹੁੰਦਾ ਨੇ ਜਾਨਵਰਾਂ ਲਈ ਠੀਕ ਹੈ ਫਿਰ ਜੀ ਜਿਹੜਾ ਬੇਸਿਕਲੀ ਇਹ ਰੈਡ ਕਰਦਾ ਤੁਹਾਨੂੰ ਦੱਸਿਆ ਕਿ ਇੱਕ ਇੱਕ ਡਾਕੂਮੈਂਟ ਹੁੰਦਾ ਹੈ ਠੀਕ ਹੈ ਜੀ ਜਿਹੜਾ ਕਿ ਤੁਹਾਡੇ ਨਾਲ ਹੋਣਾ ਚਾਹੀਦਾ ਹੈ ਇਹਦੇ ਵਿੱਚ ਓਰਿਜਿਨ ਦੀ ਪ੍ਰੋਪਰੀਏਟ ਦੇ ਲਈ ਅਨਿਮਾਲੀ ਵੀ ਮਲਕੀਅਤ ਜਿਹੜੀ ਹੈ ਜਾਨਵਰਾਂ ਦੀ ਦੱਸੀ ਹੋਵੇਗੀ ਲੂਗੋ ਦੀ ਪਰਸੈਂਟ ਆ
ਜਿਹਦੇ ਵਿੱਚ ਲਿਖਿਆ ਡਿਟੇਲ ਦਿੱਤੀ ਗਈ, ਰੈਡ ਕਲਰ ਦਾ ਹੁੰਦਾ ਉਹਦੇ ਵਿੱਚ ਡਿਟੇਲ ਦਿੱਤੀ ਗਈ, ਲੂਗੋ ਦੀ ਪਰਤਨ ਦਾ ਜਿੱਥੋਂ ਤੁਸੀਂ ਸਟਾਰਟ ਹੋਇਆ ਚੱਲਣਾ, ਦਾਤਾ ਹੀ ਔਰ ਦੀ ਪਰਤਨ ਦਾ, ਡੇਟ ਔਰ ਟਾਈਮ ਜਿੱਥੇ ਤੁਸੀਂ ਚੱਲਣਾ ਸ਼ੁਰੂ ਕੀਤਾ ਹੈ, ਲੂਗੋ ਦੀ ਦੱਸਣਾ ਸ਼ੋਨ ਹੈ, ਔਰ ਆਪਣੀ ਡੈਸਟੀਨੇਸ਼ਨ ਜਿਹੜੀ ਮੰਜ਼ਿਲ ਹੈ ਉਹ ਵੀ ਤੁਸੀਂ ਉੱਥੇ ਲਿਖਣੀ ਹੈ, ਔਰ ਦੁਰਾਤਾ ਪ੍ਰੀਵੀਅਸ ਤੋਂ ਦਲ ਵਿਆਜੋ, ਔਰ ਜਿਹੜਾ ਟਾਈਮ ਦਿੱਤਾ ਗਿਆ ਹੈ ਸਫ਼ਰ ਦੇ ਲਈ, ਯਾਨੀ ਕਿ ਉਹ ਵੀ ਸਾਰਾ ਇਹਦੇ ਉੱਤੇ ਡਿਟੇਲ ਦੇ ਨਾਲ ਲਿਖਿਆ ਹੁੰਦਾ, ਠੀਕ ਹੈ ਜੀ। ਕਹਿੰਦਾ ਟਰਾਂਸਪੋਰਟ ਤੋਂ ਨਿਮਾਲੀ ਵੀ ਜੇ ਜਿਵੇਂ ਤੇ ਜਾਨਵਰ ਟਰਾਂਸਪੋਰਟ ਕਰਦੇ ਹੋ ਸੈਂਪਲ ਓਬਲੀਗਟੋਰੀ ਹੈ, ਦੋਨਾਂ ਡਾਕੂਮੈਂਟੋ ਦੀ ਸਪੈਸੀਫਿਕ ਔਰ ਸਪੈਸੀਫਿਕ ਡਾਕੂਮੈਂਟ ਹੁੰਦਾ ਜਿਹੜਾ ਰੱਦ ਕਰਦਾ ਤੁਹਾਨੂੰ ਦੱਸਿਆ ਹੈ, ਔਰ ਜੀਨੇ ਦੇ ਲਈ ਅਨਿਮਾਲੀ ਕਾਰਤਰੀ ਸੀ ਕਿ ਦਿਲ ਵਿਆਜੋ, ਕਹਿੰਦੇ ਵੀ ਜਿਹੜੇ ਜਾਨਵਰਾਂ ਦੇ ਅਕੋਰਡਿੰਗ ਇੱਕ ਡਾਕੂਮੈਂਟੇਸ਼ਨ ਹੁੰਦੀ ਹੈ, ਔਰ ਕਾਰਤਰੀ ਸੀ ਕਿ ਦਿਲ ਵਿਆਜੋ, ਔਰ ਖੂਬੀਆਂ ਖਸੂਸੀਅਤ ਵਗੈਰਾ ਲਿਖੀਆਂ ਹੁੰਦੀਆਂ ਨੇ ਸਫ਼ਰ ਦੀਆਂ, ਜਿਵੇਂ ਕਿ ਲੂਗੋ ਦੀ ਪਰਤਨ ਦਾ, ਦਾਤਾ ਦੀ ਪਰਤਨ ਦਾ, ਔਰਾ ਦੀ ਪਰਤਨ ਦਾ, ਦਸਤੀ ਨਾਸ਼ੀਓ ਨੇ, ਇੱਦਾਂ ਦੀਆਂ ਚੀਜ਼ਾਂ ਸਾਰੀਆਂ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਲਿਖੀਆਂ ਹੋਣਗੀਆਂ ਵਿੱਚ, ਦਰੁਸ ਕਿਵੇਂ ਪੇਪਰ ਹੋਇਆ। ਕਹਿੰਦੇ ਦੇਵਨ ਇਸ ਕੰਪਨੀ ਇਹ ਕੰਪਨੀ ਮਾਂ ਕੰਪਨੀਆਤੀ ਦਾ ਪਰਟੀਕੁਲਾਰੀ ਡਾਕੂਮੈਂਟ ਦੀ ਰਿਫਿਊ ਦੀ, ਕਹਿੰਦੇ ਕੁਝ ਹੀ ਖਾਸ ਕਿਸਮ ਦੇ ਡਾਕੂਮੈਂਟ ਰਿਫਿਊ ਦੀ ਚਾਹੀਦੇ ਹੁੰਦੇ। ਦੇਖੋ ਜੀ ਰਿਫਿਊ ਦੇ ਜਿਹੜੇ ਡਾਕੂਮੈਂਟ ਨੇ ਨਾ, ਇਹ ਵਾਕਈ ਖਾਸ ਕਿਸਮ ਦੇ ਚਾਹੀਦੇ ਹੁੰਦੇ ਨੇ, ਠੀਕ ਹੈ ਜੀ। ਜੇ ਜਿਹੜਾ ਰਿਫਿਊਤੀ ਦੇ ਡਾਕੂਮੈਂਟ ਨੇ, ਠੀਕ ਹੈ, ਰਿਫਿਊਤੀ ਡਾਕੂਮੈਂਟ ਜਿਹੜੇ ਨੇ ਨਾ, ਕਹਿੰਦੇ ਵੀ ਟਰਾਂਸਪੋਰਟ ਰਿਫਿਊਤੀ ਨੋਨ ਬਾਸਤਾ ਨੂੰ ਇੰਪ੍ਰੈਸਾ ਦੀ ਸਕਰੀ ਤਦਲਾ ਆਲਬੋ ਨੈਸ਼ਨਲ ਦੇ ਰਾਤੋਂ ਟਰਾਂਸਪੋਰਟ ਦਾ ਤੋਰੇ, ਜਿਹੜਾ ਆਲਬੋ ਨੈਸ਼ਨਲ ਰਾਤੋਂ ਟਰਾਂਸਪੋਰਟ ਦਾ ਤੋਰੇ ਹੁੰਦਾ ਨਾ, ਸਿਰਫ ਉੱਥੇ ਲਿਖਿਆ ਹੋਇਆ, ਯਾਨੀ ਕਿ ਇੰਦਰਾਜ ਹੋਣਾ ਕਾਫੀ ਨਹੀਂ ਹੈ ਵੀ, ਠੀਕ ਹੈ। ਜਦ ਤੁਸੀਂ ਰਿਫਿਊਤੀ ਗੰਦ ਵਗੈਰਾ ਟਰਾਂਸਪੋਰਟ ਕਰਨਾ, ਠੀਕ ਹੈ, ਕਿਸੇ ਵੀ ਕਿਸਮ ਦਾ ਗੰਦ ਹੋਵੇ ਉਹਦੇ ਅਕੋਰਡਿੰਗ ਫਿਰ ਬਟ ਖਾਸ ਕਿਸਮ ਦੇ ਡਾਕੂਮੈਂਟ ਹੁੰਦੇ ਨੇ, ਜਿਸ ਕਿਸਮ ਦਾ ਸਮਾਨ ਹੋਵੇਗਾ ਨਾ, ਕਿਉਂ ਨਹੀਂ ਇੱਥੇ ਕਾਫੀ ਲਿਖਿਆ ਹੋਣਾ ਜੀ ਇੰਦਰਾਜ ਆਲਬੋ ਨੈਸ਼ਨਲ ਦੀ ਟਰਾਂਸਪੋਰਟ ਦੀ ਟਰਾਂਸਪੋਰਟ ਦਾ ਤੋਰੀ ਇੱਥੇ ਲਿਖਿਆ ਹੋਣਾ, ਯਾਨੀ ਕਿ ਇੰਦਰਾਜ ਹੋਣਾ ਤੁਹਾਡਾ ਕਾਫੀ ਨਹੀਂ ਹੈ ਵੀ, ਠੀਕ ਹੈ। ਇਹਦੇ ਤੋਂ ਇਲਾਵਾ ਵੀ ਤੁਹਾਡਾ ਇੰਦਰਾਜ ਹੋਣਾ ਚਾਹੀਦਾ ਹੈ, ਕਿੱਥੇ ਹੋਣਾ ਚਾਹੀਦਾ ਹੈ, ਮਿਨਿਸਟਰੋ ਦਾ ਲੰਬਿਆਨ 'ਤੇ, ਠੀਕ ਹੈ ਜੀ। ਆਲਬੋ ਨੈਸ਼ਨਲ ਜੈਸਤੋਰੀ ਅੰਬੀਆਨ 'ਤੇ ਜਿਹੜੀ ਹੈ ਮਿਨਿਸਟਰੋ ਦਾ, ਯਾਨੀ ਕਿ ਆਲਬੋ ਨੈਸ਼ਨਲ ਜੈਸਤੋਰੀ ਅੰਬੀਆਨ 'ਤੇ ਇੱਥੇ ਵੀ ਤੁਸੀਂ ਸਕ੍ਰਿਤ ਹੋਣੇ ਚਾਹੀਦੇ ਹੋ, ਯਾਨੀ ਕਿ ਆਲਬੋ ਨੈਸ਼ਨਲ ਦਹਿਲਾ ਤੋਂ ਟਰਾਂਸਪੋਰਟ ਦਾ ਤੋਰੀ ਦੇ ਲਿਖ ਸਕ੍ਰਿਤ ਹੋਣੇ ਚਾਹੀਦੇ ਹੋ। ਇਹਦੇ ਨਾਲ ਨਾਲ ਆਲਬੋ ਨੈਸ਼ਨਲ ਜੈਸਤੋਰੀ ਦੇ ਨਿੰਬਿਆਂ 'ਤੇ ਇੱਥੇ ਵੀ ਤੁਹਾਡਾ ਤੁਸੀਂ ਸਕ੍ਰਿਤ ਹੋਣੇ ਚਾਹੀਦੇ ਹੋ, ਔਰ ਜਿਵੇਂ ਦੀ ਰਫੀਤੀ ਹੋਵੇਗੀ ਉਹਦੇ ਅਕੋਰਡਿੰਗ ਕੁਝ ਖਾਸ ਕਿਸਮ ਦੇ ਪਰਟੀਕੁਲਰ ਡਾਕੂਮੈਂਟ ਦੀ ਚਾਹੀਦੇ ਹੋਣਗੇ, ਠੀਕ ਹੈ। ਕਹਿੰਦੇ ਵੀ ਦੇਵਨ ਇਸ ਕੰਪਨੀਆਂ ਦੀ ਪਰਟੀਕੁਲਰ ਡਾਕੂਮੈਂਟੀ ਦੀ ਰਿਫਿਊਤੀ, ਕਹਿੰਦੇ ਕੁਝ ਖਾਸ ਕਿਸਮ ਦੇ ਡਾਕੂਮੈਂਟ ਰਿਫਿਊਤੀ ਵਗੈਰਾ ਦੀ ਚਾਹੀਦੇ ਹੁੰਦੇ ਨੇ, ਜ਼ਹਿਰੀ ਗੱਲ ਹੈ ਰਿਫਿਊਤੀ ਜੇ ਹੈ ਤਾਂ ਇੱਕ ਰਿਫਿਊਤੀ ਦੇ ਵਿੱਚ ਕਈ ਕਿਸਮ ਦਾ ਗੰਦ ਆਉਂਦਾ, ਉਸ ਉਹਦੇ ਅਕੋਰਡਿੰਗ ਇਸ ਡਾਕੂਮੈਂਟ ਦਰੁਸਤ ਕਿਵੇਂ ਪ੍ਰਿਪੇਅਰ ਹੋਇਆ। ਅਗਨੇ ਦੇਵਲ ਨੇ ਸਿਰਫ ਕੰਪਨੀਆਂ ਮੈਂ ਤੋਂ ਡਾਕੂਮ ਪਰਟੀਕੁਲਰ ਡਾਕੂਮੈਂਟ ਤੁੱਤਲੇ ਮਾਰਚ ਟਰਾਂਸਪੋਰਟ, ਸਾਰੇ ਮਾਰਚ ਸਮਾਨ ਜਿਹੜੇ ਤੁਸੀਂ ਟਰਾਂਸਪੋਰਟ ਕਰਦੇ ਹੋ, ਸਾਰੇ ਸਮਾਨ ਨਹੀਂ, ਇੱਥੇ ਗਲਤ ਹੋ ਗਿਆ, ਮੈਂ ਤੁਹਾਨੂੰ ਦੱਸਿਆ ਪਰਟੀਕੁਲਰ ਡਾਕੂਮੈਂਟ ਤੋਂ ਜਿਹੜੇ ਨਾ ਇਹ ਰਿਫਿਊਤੀ ਲਈ ਸਿਰਫ ਚਾਹੀਦੇ ਨੇ, ਠੀਕ ਹੈ। ਕੁਝ ਖਾਸ ਕਿਸਮ ਦੇ ਮਖਸੂਸ ਕਿਸਮ ਦੇ ਡਾਕੂਮੈਂਟ ਜਿਹੜੇ ਨੇ ਨਾ ਰਿਫਿਊਤੀ ਲਈ ਚਾਹੀਦੇ ਨੇ, ਠੀਕ ਹੈ। ਜਿਵੇਂ ਮਦੋਲੇ ਦੀ ਆਇਡੈਂਟੀਫਿਕੇਸ਼ਨ ਹੁੰਦਾ ਵੀ ਕਿਵੇਂ, ਯਾਨੀ ਕਿ ਮਦੋਲੇ ਉਹ ਚਿੱਟ ਰੱਖਦਾ ਹੁੰਦਾ ਵੀ ਆਇਡੈਂਟੀਫਾਈ ਕਰਦਾ ਕਿਸ ਟਾਈਪ ਦੀ ਰਿਫਿਊਤੀ, ਕਿਹੜੀ ਰਿਫਿਊਤੀ, ਕੀ ਰਿਫਿਊਤੀ ਹੈ, ਉਹ ਸਪੈਸ਼ਲ ਇਹਨਾਂ ਵੀ ਚੀਜ਼ ਵੀ ਹੁੰਦੀ ਕਿ ਇਹ ਆਲਬੋ ਨੈਸ਼ਨਲ ਤੋਂ ਟਰਾਂਸਪੋਰਟ ਦਾ ਤੋਰੀ ਦੇ ਨਾਲ ਨਾਲ ਆਲਬੋ ਨੈਸ਼ਨਲ ਜਿਸ ਤੋਰੀ ਅੰਬੀਆਂ 'ਤੇ ਲਿਖਿਆ, ਯਾਨੀ ਕਿ ਮਿਨਿਸਟਰ ਦੇ ਲੰਬਿਆਂ 'ਤੇ ਜਿਹੜੀ ਹੁੰਦੀ ਹੈ ਇਸਕਰੀ ਤੋਂ ਉੱਥੇ ਵੀ ਲਿਖਿਆ ਹੋਣਾ ਚਾਹੀਦਾ, ਯਾਨੀ ਕਿ ਆਲਬੋ ਨੈਸ਼ਨਲ ਜਿਹਨੂੰ ਜਿਸ ਤੋਰੀ ਅੰਬੀਆਂ 'ਤੇ, ਠੀਕ ਹੈ, ਉੱਥੇ ਵੀ ਇਹਨੂੰ ਇੰਦਰਾਜ ਕਰਾਉਣਾ ਹੁੰਦਾ ਹੈ। ਇਸ ਕਰਕੇ ਸਾਰੇ ਸਮਾਨ ਲਈ ਪਰਟੀਕੁਲਰ ਡਾਕੂਮੈਂਟ ਹੋਣੀ ਚਾਹੀਦੀ ਹੈ ਵੀ ਫਾਲਸੋ। ਤੂਤਲੇ ਮਾਰਚ ਟਰਾਂਸਪੋਰਟਾਂ 'ਤੇ ਸਾਰੇ ਜਿਹੜੇ ਸਮਾਨ ਤੁਸੀਂ ਟਰਾਂਸਪੋਰਟ ਕੀਤੇ ਨੇ ਦਾ ਊਨ ਰਿਜੀਓ ਨੇ ਦੈਦ ਊਨਾ ਅਲਤਰਾ, ਇੱਕ ਤੋਂ ਦੂਜੇ ਰਿਜੀਓ ਨੇ ਵਿੱਚ ਦੇਵਨੋ ਐਸਰੇ ਮਿਨੂਤੀ ਡਾਕੂਮੈਂਟ ਦੁਗਨਾਲੇ, ਕਹਿੰਦੇ ਦੁਗਾਨਾ ਡਾਕੂਮੈਂਟ ਹੋਣੀ ਨੇ ਇੱਕ ਰਿਜੀਓ ਨੇ ਵਿੱਚ, ਇੱਕ ਰਿਜੀਓ ਨੇ ਯਾਨੀ ਕਿ ਇੱਕ ਸੂਬੇ ਦੇ ਵਿੱਚੋਂ ਦੂਜੇ ਸੂਬੇ ਵੀ ਟਰਾਂਸਪੋਰਟ ਕਰੋ ਸਮਾਨ 'ਤੇ ਤੁਹਾਨੂੰ ਦੁਗਾਨਾ ਡਾਕੂਮੈਂਟ ਚਾਹੀਦੇ ਨੇ। ਯਾਰ ਇੱਥੇ ਤਾਂ ਯੂਰਪ ਦੇ ਵਿੱਚ ਮੁਲਕਾਂ ਤੋਂ ਮੁਲਕਾਂ ਜਾਂਦੇ ਦੁਕਾਨਾਂ ਨਹੀਂ ਚਾਹੀਦਾ ਹੁੰਦਾ, ਅਤੇ ਇੱਥੇ ਤਾਂ ਦੁਕਾਨਾਂ ਕਿਵੇਂ ਚਾਹੀਦਾ, ਤੁਸੀਂ ਇੱਕ ਸੂਬੇ ਤੋਂ ਦੂਜੇ ਸੂਬੇ ਦਿੱਲੀ ਦੇ ਵਿੱਚ ਆ ਰਿਹਾ ਫਾਲਸੋ। ਦੇਵਨ ਹੋਏ ਸਿਹਰੇ ਕੰਪਨੀ ਅਮਾਇਤੀ ਦਾ ਪਰਟੀਕੁਲਰ ਡਾਕੂਮੈਂਟ, ਕਹਿੰਦੇ ਕੁਝ ਖਾਸ ਕਿਸਮ ਦੇ ਡਾਕੂਮੈਂਟ ਚਾਹੀਦੇ ਉਹਨੇ, ਮੈਰਚੀ ਪੈਰੀਕਲੋਜ ਖਤਰਨਾਕ ਸਮਾਨ ਦੇ ਲਈ ਐਕਸਕਲੂਸਿਵ ਵਾਲੇ ਕਲਾਸ ਦੂਏ ਇਤਰੀ ਦੋ ਔਰ ਤਿੰਨ ਕਲਾਸ ਨੂੰ ਛੱਡ ਕੇ। ਦੇਖੋ ਜੀ ਡਾਕੂਮੈਂਟ ਪਰਟੀਕੁਲਰ ਦੇ ਜਿਹੜੇ ਤੁਹਾਨੂੰ ਮੈਂ ਦੱਸਿਆ ਇਹ ਚਾਹੀਦੇ ਹੁੰਦੇ ਨੇ,
ਰਿਫਿਊਟੀ ਦੇ ਲਈ, ਠੀਕ ਹੈ, ਇਸ ਕਰਕੇ ਫਾਲਸ ਹੋਇਆ। ਕਹਿੰਦੇ ਡਾਕੂਮੈਂਟੋ ਇਹ ਦੇਵੋਨੋ ਇਸ ਰੇ ਕੰਪਨੀਆਂ ਦੀ ਦੇਵਨ ਲਾਜ਼ਮੀ ਹੋਣੇ ਚਾਹੀਦੇ ਨੇ, ਪਰਟੀਕੁਲਰ ਡਾਕੂਮੈਂਟ ਦੀ ਕੋਈ ਖਾਸ ਕਿਸਮ ਦੇ ਡਾਕੂਮੈਂਟ, ਖਾਸ ਕਿਸਮ ਦੇ ਡਾਕੂਮੈਂਟ ਸਿਰਫ ਰਿਫਿਊਟੀ ਨਾਲ ਆਉਣਗੇ ਜੀ। ਪ੍ਰੋਦੋਤੋ ਦੇਸਤੀਨਾਤ ਜਾਂ ਐਲੀਮੈਂਟੇਸ਼ਨ ਹੈ ਉਮਾਨਾ, ਜਿਹੜੇ ਕਿ ਐਲੀਮੈਂਟੇਸ਼ਨ ਉਮਾਨਾ, ਜਿਹੜੇ ਕਿ ਬੰਦਿਆਂ ਦੇ ਇਸਤੇਮਾਲ ਲਈ ਜਿਹੜੇ ਯੂਜ਼ ਹੁੰਦੇ ਨੇ ਸਮਾਨ, ਐਦ ਐਚ ਐਸ ਯੂ ਨੇ ਲਾ ਤੇ ਸਵਾਇਸ ਦੁੱਧ ਅਤੇ ਉਹ ਸੂਈ ਦੀਵਾਨ ਦੀ, ਜਾਂ ਇਹਦੇ ਨਾਲ ਕੋਈ ਰਿਲੇਟਡ ਜਿਹੜਾ ਸਮਾਨ ਬੰਦਿਆਂ ਦੇ ਇਸਤੇਮਾਲ ਲਈ ਕੰਜ਼ਿਊਮ ਕਰਨ ਲਈ ਹੁੰਦਾ ਹੈ, ਕਹਿੰਦੇ ਨੇ ਉਹਦੇ ਲਈ ਕੋਈ ਖਾਸ ਕਿਸਮ ਦੇ ਡਾਕੂਮੈਂਟ ਚਾਹੀਦੇ ਨੇ, ਗਲਤ ਕਿ ਨਹੀਂ ਫਾਲਸ ਹੋਇਆ। ਅਤੇ 6 ਨੰਬਰ ਕੁਐਸਚਨ ਹੈ, ਕਹਿੰਦੇ ਦੇਵੋ ਨੂੰ ਇਸ ਰੇ ਕੰਪਨੀਆਂ ਤੇ ਦਾ ਪਰਟੀਕੁਲਰ ਡਾਕੂਮੈਂਟ, ਕਹਿੰਦੇ ਕੋਈ ਖਾਸ ਕਿਸਮ ਦੇ ਡਾਕੂਮੈਂਟ, ਦੇਖੋ ਖਾਸ ਕਿਸਮ ਦੇ ਡਾਕੂਮੈਂਟ ਬਦਲ ਜਿਵੇਂ ਪਹਿਲਾਂ ਤੁਹਾਨੂੰ ਦੱਸ ਚੁੱਕਿਆ ਚਾਹੀਦੇ ਹੁੰਦੇ ਨੇ ਰਿਫਿਊਟੀ ਦੇ ਲਈ, ਠੀਕ ਹੈ ਜੀ। ਲੇ ਪਿਆਨ ਤੇ, ਪਿਆਨ ਤੇ ਹੁੰਦੇ ਨੇ ਪੇੜ ਪੌਦੇ ਵਗੈਰਾ, ਠੀਕ ਹੈ, ਪਿਆਨ ਤੇ ਦੇ ਲਈ ਕਹਿੰਦੇ ਖਾਸ ਡਾਕੂਮੈਂਟ ਚਾਹੀਦੇ ਨੇ, ਮੰਨੋ ਲੈ ਸਮੈਨ ਤੇ, ਸਮੈਨ ਤੇ ਯਾਨੀ ਕਿ ਉਹਨਾਂ ਦੇ ਬੀਂ ਵਗੈਰਾ, ਪੌਦਿਆਂ ਦੇ ਬੀਆਂ ਦੇ ਲਈ ਚਾਹੀਦੇ। ਗਲਤ ਕਹਿੰਦੇ ਫਜ਼ੂਲ ਜੀ ਗੱਲ ਕੀਤੀ ਨੇ, ਇਹਦੇ ਲਈ ਪੌਦਿਆਂ ਲਈ ਔਰ ਇਹਨਾਂ ਬੀਆਂ ਦੇ ਲਈ ਕੋਈ ਇਸ ਤਰ੍ਹਾਂ ਡਾਕੂਮੈਂਟ ਖਾਸ ਕਿਸਮ ਦੇ ਨਹੀਂ ਚਾਹੀਦੇ ਹੁੰਦੇ ਆ ਵੀ, ਠੀਕ ਹੈ ਸਰ, ਗਏ ਫਾਲਸੋ। ਇੱਕ ਨੇ ਬੁਰਦੇ ਵੀ ਕੋਲੀ ਅਦੀਬੀ ਤੇਲ ਟਰਾਂਸਪੋਰਟ ਦੀ ਐਨੀਮਾਲ ਵੀਵੀ, ਜਿਹੜੀ ਗੱਡੀ ਵਿੱਚ ਟਰਾਂਸਪੋਰਟ ਕਰਦੇ ਤੁਸੀਂ ਐਨੀਮਾਲ ਵੀਵੀ ਜਿਵੇਂ ਦੇ ਜਾਨਵਰ, ਦੇਵੇ ਤਰਵਾਸੀ ਲਾਜ਼ਮੀ ਮਿਲਣਾ ਚਾਹੀਦਾ ਡਾਕੂਮੈਂਟ ਉਹਦੀ ਕੰਪਨੀ ਹੈ, ਮੈਂ ਤਦ ਲਈ ਐਨੀਮਾਲੀ ਡਾਕੂਮੈਂਟ ਨਾਲ ਹੋਣਾ ਚਾਹੀਦਾ, ਉਹ ਜਾਨਵਰਾਂ ਦਾ, ਜਾਨਵਰਾਂ ਦਾ ਮਤਲਬ ਜਿਹੜਾ ਡਾਕੂਮੈਂਟ ਨੇ ਉਹ ਨਾਲ ਹੋਣਾ ਚਾਹੀਦਾ ਅੰਦਰ, ਉਸ ਕਨ ਵਿਵੇਅਰ ਹੋਇਆ। ਅਬੁਰ ਦੀ ਬਿਗੋਲੀ ਅਦੀਬੀ ਦਲ ਟਰਾਂਸਪੋਰਟ ਅਤੇ ਐਨੀਮਾਲੀ ਵੀਵੀ, ਜਿਹੜੇ ਜੀਵਨ ਦੇ ਜਾਨਵਰ ਤੁਸੀਂ ਟਰਾਂਸਪੋਰਟ ਕਰਦੇ ਹੋ, ਦੇਵੇ ਤਰਵਾਸੀ ਲਾਜ਼ਮੀ ਮਿਲਣੇ ਚਾਹੀਦੇ ਨੇ, ਇਹ ਜੁਰਨਾ ਤਾਂ ਦੀ ਵਿਆਹ, ਜੁਰਨਾ ਵਾਲੇ ਵਿਆਹ ਦੀ ਵਿਆਹ ਜੀ, ਜੁਰਨਾ ਵਾਲੇ ਵਿਆਹ ਯਾਨੀ ਕਿ ਦਿਨ ਵੀ ਤੁਸੀਂ ਸਫ਼ਰ ਕਰਨਾ ਚਾਹੀਦਾ ਉਹਨਾਂ ਨੂੰ ਲੈ ਕੇ, ਤਾਂ ਠੀਕ ਹੈ, ਯਾਨੀ ਕਿ ਉਹ ਦਿਨ ਦਸ ਦਿਨ ਦੇ ਟਾਈਮ 'ਤੇ ਸਫ਼ਰ ਕਰਨਾ ਔਰ ਦੱਸਿਆ ਗਿਆ ਹੋਣਾ ਚਾਹੀਦਾ ਵੀ ਕਿਹੜੇ ਦਿਨ ਕਿੱਥੇ ਤੁਸੀਂ ਟਰਾਂਸਪੋਰਟ ਕਰਨਾ, ਕਿਹੜੀ ਮੰਥ ਡੈਸਟੀਨੇਸ਼ਨ ਹੈ, ਸਭ ਕੁਝ ਇਹ ਬਹੁਤ, ਇਹ ਉਸ ਜਿਹੜਾ ਡਾਕੂਮੈਂਟ ਨਾਲ ਰੱਖਣਾ ਹੁੰਦਾ ਨਾ ਜਾਨਵਰ ਟਰਾਂਸਪੋਰਟ ਕਰਨ ਲਈ, ਉਹਦੇ ਵਿੱਚ ਇਹ ਡਿਟੇਲ ਲਿਖੀ ਵੀ ਹੁੰਦੀ ਹੈ, ਠੀਕ ਹੈ। ਦੂਸਰੇ ਕਹਿੰਦੇ ਕੁਐਸਚਨ ਵੇਅਰ ਹੋਇਆ, ਕਹਿੰਦੇ ਬਹੁਤ ਵੀ ਗੋਲੀ ਆਦਿ ਵੀ ਟਰਾਂਸਪੋਰਟ ਤੋਂ ਐਲੀਮੈਂਟਿਸ ਫੂਸੀ, ਐਲੀਮੈਂਟਿਸ ਫੂਸੀ ਕਿਹੜੇ ਟਰਾਂਸਪੋਰਟ ਹੁੰਦੇ, ਪ੍ਰੋਡਕਟਸ ਹੁੰਦੇ ਨੇ ਜਿਹੜੇ ਕਿ ਬੰਦੇ ਦੇ ਖਾਣ ਪੀਣ ਲਈ, ਸਬਜ਼ੀਆਂ ਫਰੂਟ ਜੇ ਉਹ ਇੱਦਾਂ ਚੀਜ਼ਾਂ ਵੀ ਇਹਦੇ ਵਿੱਚ ਆ ਜਾਂਦੀਆਂ ਸਾਰੀਆਂ, ਠੀਕ ਹੈ। ਕਹਿੰਦੇ ਜੇ ਤੁਸੀਂ ਟਰਾਂਸਪੋਰਟ ਕਰਦੇ ਚੀਜ਼ਾਂ ਦੇਵੇ ਤਰਵਾਰ ਸੀ ਲਾਜ਼ਮੀ ਲੈਣੇ, ਸਰਟੀਫਿਕਾਟ ਤੋਂ ਕੌਂਤਰਸੀਨੀਆਂ ਕੁਛ ਕਰਤੀਵਾ, ਕਹਿੰਦੇ ਇਹਦੇ ਇਹਦੇ ਰਿਲੇਟਡ ਜਿਹੜੇ ਸਰਟੀਫਿਕੇਸ਼ਨ ਔਰ ਕੌਂਤਰਸੀਨੀਆਂ ਜਿਹੜੀ ਇੰਸ਼ੋਰੈਂਸ ਹੁੰਦੀ ਹੈ ਇਹਦੀ, ਉਹ ਵੀ ਨਾਲ ਹੋਣੀ ਚਾਹੀਦੀ ਹੈ। ਦਰੁਸਤ ਕਹਿੰਦੇ ਵਿਵੇਅਰ ਹੋਇਆ, ਬੁਰਦ ਵੀ ਗੋਲੀ ਅਦੀਬੀ ਦਲ ਟਰਾਂਸਪੋਰਟ ਦੀ ਐਨੀਮਾਲ ਇਸ ਫੂਜ਼ੀ, ਸੋਰੀ ਐਲੀਮੈਂਟ ਇਸ ਫੂਜ਼ੀ, ਐਲੀਮਾਲ ਇਹਦੀਆਂ ਐਲੀਮੈਂਟ ਇਸ ਫੂਜ਼ੀ, ਜਿਹੜੇ ਖਾਣ ਪੀਣ ਵਾਲੇ ਸਮਾਨ ਨੇ, ਸਬਜ਼ੀਆਂ ਫਰੂਟ ਫਰੈਸ਼ ਹੈ ਉਹ ਇੱਦਾਂ ਦੀਆਂ ਚੀਜ਼ਾਂ ਔਰ ਇਹਦੇ ਨਾਲ ਰਿਲੇਟਡ ਹੋਰ ਖਾਣ ਪੀਣ ਸ਼ੇਵਾਂ, ਦੇਵਾ ਤਰਵਾੜਸੀ ਐਸਕਿਊਰਾ ਆਥੋਰੇਸ਼ਨ ਹੈ ਸੈਨੀਟਾਰੀਓ ਦੀ ਇਦੋਨੀਤਾ ਦਲ ਵੀ ਗੋਲੀ, ਕਹਿੰਦੇ ਆਥੋਰੇਸ਼ਨ ਹੈ ਸੈਨੀਟਾਰੀ ਹੋਣੀ ਚਾਹੀਦੀ ਹੈ, ਆਥੋਰੇਸ਼ਨ ਹੈ ਸੈਨੀਟਾਰੀ ਯਕੀਨਨ ਹੋਣੀ ਚਾਹੀਦੀ ਹੈ, ਠੀਕ ਹੈ, ਕਿਉਂਕਿ ਸਮਾਨ ਜਿਹੜਾ ਖਾਣ ਪੀਣ ਵਾਸਤੇ ਟਰਾਂਸਪੋਰਟ ਕਰਦੇ ਹੋਵੇ ਭਾਵੇਂ ਉਹ ਗੋਸ਼ਤ ਹੀ ਕਿਉਂ ਨਾ ਹੋਵੇ, ਠੀਕ ਹੈ, ਅਤਰੇਸ਼ੀਓ ਨੇ ਸੈਨੀਟਾਰੀ ਅਤੇ ਜ਼ਹਿਰੀ ਗੱਲ ਚਾਹੀਦੀ ਹੋਵੇਗੀ, ਜਿਹੜੀ ਕਿ ਆਦਲ ਦੀ ਤਰਫੋਂ ਮਨਜ਼ੂਰ ਸ਼ੁਦਾ ਹੋਵੇਗੀ, ਵੇਅਰ ਹੋਇਆ। ਅਗਲੇ ਨੇ ਬਹੁਤ ਹੀ ਵਿਗੋਲੀ ਅਦੀਬੀ ਦਲ ਟਰਾਂਸਪੋਰਟ ਐਨੀਮਾਲੀ ਵੀ, ਜਿਹੜੇ ਜੀਵ ਦੇ ਜਾਨਵਰ ਟਰਾਂਸਪੋਰਟ ਕਰਦੇ ਨੇ, ਦੇਵੇ ਤਰਵਾਰ ਸੀ ਅਤਰੇਸ਼ੀਓ ਨੇ ਦਲ ਇੰਤ ਪ੍ਰੋਪੀਤਾ ਸਰਾਦਾ, ਕਹਿੰਦੇ ਇੰਤ ਪ੍ਰੋਪੀਤਾ ਸਰਾਦਾ ਐਤਰੇਸ਼ੀਓ ਹੋਣੀ ਚਾਹੀਦੀ ਹੈ, ਇੰਤ ਪ੍ਰੋਪੀਤਾ ਸਰਾਦਾ ਨਹੀਂ, ਇਹ ਵੀ ਆਦਲ ਦੀ ਤਰਫੋਂ ਹੁੰਦੀ ਹੈ, ਇਸ ਕਰਕੇ ਇਹ ਵੀ ਗਲਤ ਕਿ ਨਹੀਂ ਫਾਲਸ ਹੋਇਆ, ਠੀਕ ਹੈ। ਸਪੈਸ਼ਲ ਜਿਹੜੀ ਅਤਰੇਸ਼ੀਓ ਨੇ ਹੁੰਦੀ ਹੈ, ਮਨਜ਼ੂਰੀ ਹੁੰਦੀ ਹੈ ਐਨੀਮਾਲੀ ਵੀ ਵੀ ਲਈ, ਇਹ ਵੀ ਆਦਲ ਦੀ ਤਰਫੋਂ ਹੁੰਦੀ ਹੈ, ਇਹ ਗਲਤ ਕਹਿੰਦੇ ਪਏ ਕਿ ਇੰਤ ਪ੍ਰੋਪੀਤਾ ਜਿਹੜਾ ਰੋਡ ਦਾ ਰਿਸਪੋਂਸੀਬਲ ਦੀ ਤਰਫੋਂ ਫਾਲਸ ਹੋ। ਬਹੁਤ ਦੇਰ ਵੀ ਗੋਲੀ ਅਦੀਬੀ ਦਲ ਟਰਾਂਸਪੋਰਟ ਤੋਂ ਐਨੀਮਾਲੀ ਵੀ ਜਿਹੜੀ ਜੀਵਨ ਦੇ ਜਾਨਵਰ ਟਰਾਂਸਪੋਰਟ ਕਰਨ ਵਾਲੀ ਹੈ, ਗੱਡੀ ਦੇਵੇ ਤਰਵਾਰ ਸੀ ਲਲਿਚੰਜਾ ਕਮੂਨਾਲੇ, ਇਹ ਕਿਹੜਾ ਲਲਿਚੰਜਾ ਦੇ ਕਮੂਨਾਲੇ ਪਰ ਕਹਿੰਦੇ ਲਲਿਚੰਜਾ ਕਮੂਨਾਲੇ ਪਰ ਲਸ਼ਕਰਸ਼ੀ ਉਹਨਾਂ ਦਾ ਸਰਵੀਸ ਗਲਤ ਕਿੰਨੇ ਫਾਲਸ ਹੋਇਆ, ਇੱਦਾਂ ਦਾ ਕੋਈ ਲਲਿਚੰਜਾ ਹੁੰਦਾ ਹੀ ਨਹੀਂ, ਲਲਿਚੰਜਾ ਕਮੂਨਾਲੇ ਗਲਤ ਕਿੰਨੇ ਫਾਲਸ ਹੋਇਆ, ਠੀਕ ਹੈ। ਲਲਿਚੰਜਾ ਕਮੂਨਾਲੇ ਨਾਲ ਕਨਫਿਊਜ਼ ਕਰਨ ਦੀ ਕੋਸ਼ਿਸ਼ ਕੀਤੀ ਹੋਈ ਨੇ, ਔਰ ਇਸ ਤਰ੍ਹਾਂ ਦਾ ਕੋਈ ਵੀ ਲਲਿਚੰਜਾ ਐਨੀਮਾਲੀ ਵੀਵੀ ਲਈ ਨਹੀਂ ਹੁੰਦਾ ਵੀ। ਅਬੁਰ ਦੇ ਵੀ ਗੋਲੀ ਅਦੀਬੀ ਦਲ ਟਰਾਂਸਪੋਰਟ ਹੋਈ ਐਨੀਮਾਲੀ ਵੀਵੀ, ਜਿਹੜੀ ਚੀਜ਼ਾਂ ਟਰਾਂਸਪੋਰਟ ਕਰਨ ਵਾਲੀ ਐਨੀਮਾਲੀ ਵੀਵੀ ਜੀਵਨ ਦੇ ਜਾਨਵਰ ਟਰਾਂਸਪੋਰਟ ਕਰਨ ਵਾਲੀ ਗੱਡੀਆਂ ਨੇ, ਦੇਵੇ ਤਰਵਾਰ ਸੀ ਅਤਰੇਸ਼ੀਓ ਨੇ ਪਰ ਲਚਰ ਕ੍ਰਸ਼ੀਓ ਦੀ ਪ੍ਰੋਵਾ, ਕਹਿੰਦੇ ਵੀ ਇਹਨਾਂ ਦੇ ਲਈ ਅਤਰੇਸ਼ੀਓ ਨੇ ਇੱਕ ਹੋਣੀ ਚਾਹੀਦੀ ਹੈ ਸਰਕੂਲੇਟ ਕਰਨ ਲਈ ਪ੍ਰੋਵੇ ਦੇ ਲਈ, ਯਾਨੀ ਕਿ ਤਜਰਬਾਤੀ ਅਮਲ ਦੇ ਲਈ, ਕਹਿੰਦੇ ਵੀ ਟਰਾਂਸਪੋਰਟ ਕਰਨ ਲਈ ਕਹਿੰਦੇ ਵੀ ਅਤਰੇਸ਼ੀਓ ਹੋਣੀ ਚਾਹੀਦੀ ਹੈ, ਗਲਤ ਕਿ ਨਹੀਂ ਫਾਲਸ, ਇਹਨਾਂ ਦੀ ਕੋਈ ਇਸ ਤਰ੍ਹਾਂ ਤੇ ਕੋਈ ਅਤਰੇਸ਼ੀਓ ਨੇ ਹੁੰਦੀ ਨਹੀਂ ਹੈ, ਫਾਲਸੋ। ਅਬੋਰ ਦੇ ਵਿਗੋਲੀ ਅਦੀਬੀ ਤੇਲ ਟਰਾਂਸਪੋਰਟ ਦੀ ਐਨੀ ਐਲੀਮੈਂਟਸ ਫੂਜ਼ੀ, ਐਲੀਮੈਂਟਸ ਫੂਜ਼ ਯਾਨੀ ਕਿ ਜੇ ਤੁਸੀਂ ਟਰਾਂਸਪੋਰਟ ਕਰਦੇ ਹੋ ਫਰੈਸ਼ ਵੈਜੀਟੇਬਲਸ ਫਰੂਟਸ ਹੀ ਹੈ ਉਹ ਇਸ ਤਰ੍ਹਾਂ ਔਰ ਇਹਦੇ ਨਾਲ ਰਿਲੇਟਡ ਖਾਣ ਪੀਣ ਵਾਲੀ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਦੇਵੇ ਤਰਵਾਸ ਅਤਰੇਸ਼ੀਓ ਨੇ ਇਨ ਤੇ ਪ੍ਰੋਪੀਤਾ ਸਰਾਦਾ, ਇਨ ਤੇ ਪ੍ਰੋਪੀਤਾ ਸਰਾਦਾ ਤੂੰ ਇੱਦਾਂ ਦੀ ਕੋਈ ਅਤਰੇਸ਼ੀਓ ਨੇ ਲੈਣੀ ਨਹੀਂ ਹੈ, ਇਹ ਆਦਲ ਤਰਫੋਂ ਹੁੰਦੀ ਹੈ, ਇਸ ਕਰਕੇ ਗਲਤ ਕਿ ਨਹੀਂ ਫਾਲਸ ਹੋਇਆ।
ਬਹੁਤ ਦੀ ਵਿਕੋਲੀ ਟਰਾਂਸਪੋਰਟ ਤੋਂ ਹੈ ਐਲੀਮੈਂਟਿਸ ਫੂਜ਼ੀ, ਐਲੀਮੈਂਟਿਸ ਫੂਜ਼ੀ ਟਰਾਂਸਪੋਰਟ ਕਰਦੇ ਹੋ ਤੁਸੀਂ ਦੇਵੇ ਤਰਵਾਰ ਛਿਲਾ ਲਿਚਨਸ ਘੁਮਨਾਲੇ, ਲਿਚਨਸ ਘੁਮਨਾਲੇ ਜਾਨਵਰਾਂ ਲਈ ਵੀ ਨਹੀਂ, ਇਹਨਾਂ ਲਈ ਵੀ ਨਹੀਂ ਹੈ, ਜਿੱਦਾਂ ਘੁਮਨਾਲੇ ਹੁੰਦਾ ਹੀ ਨਹੀਂ ਹੈ। ਲਿਚਨਸ ਘੁਮਨਾਲੇ ਵਾਲੇ ਕੁਐਸਚਨ ਕੀਤਾ ਵੀ ਆਉਂਦਾ ਨਾ, ਕਈ ਜਗ੍ਹਾ ਤੋਂ ਕਨਫਿਊਜ਼ ਕਰਦੇ, ਕਈ ਚੈਪਟਰਾਂ ਵਿੱਚ ਉਹ ਕੁਐਸਚਨ ਫਾਲਸ ਹੁੰਦੇ ਨੇ। ਇਸ ਚੀਜ਼ ਜੋ ਸਰਵ ਸਰਵਿਸ ਜੋ ਸਰਵਿਸ ਅੰਜਾਮ ਦੇਣ ਦੇ ਲਈ ਕਹਿੰਦੇ ਨੇ ਵੀ ਲਿਚਨਸ ਘੁਮਨਾਲੇ ਹੋਣਾ ਚਾਹੀਦਾ, ਗਲਤ ਕਿਨ ਫਾਲਸ ਹੋਇਆ। ਬਹੁਤ ਦੇ ਵਿਕੋਲੀ ਦੀਦੀ ਪੀ ਤੀ ਆਲ ਟਰਾਂਸਪੋਰਟ ਦੀ ਐਲੀਮੈਂਟਿਸ ਫੂਜ਼ੀ, ਐਲੀਮੈਂਟਿਸ ਫੂਜ਼ੀ ਟਰਾਂਸਪੋਰਟ ਕਰਦੇ ਹੋ ਤੁਸੀਂ ਦੇਵੇ ਤਰਵਾਰ ਸੀ ਲਾਜ਼ਮੀ ਮਿਲਣਾ, ਆਤਰੇਸ਼ੀਓ ਨੇ ਚਿਰਕਲੋਸ਼ੀਓ ਨੇ, ਆਤਰੇਸ਼ੀਓ ਨੇ ਚਿਰਕਲੋਸ਼ੀਓ ਨੇ ਸਰ ਚਾਹੀਦੀ ਹੈ ਤੁਹਾਨੂੰ। ਪਰ ਚਿਰਕਲੋਸ਼ੀਓ ਨੇ ਪ੍ਰੋਵਾ ਸਰਕੂਲੇਟ ਕਰਨ ਲਈ ਪ੍ਰੋਵੇ ਦੇ ਤੌਰ 'ਤੇ, ਗਲਤ ਕਿਨ ਫਾਲਸ ਹੋਇਆ, ਇੱਦਾਂ ਦੀ ਕੋਈ ਆਤਰੇਸ਼ੀਓ ਨੇ ਹੁੰਦੀ ਨਹੀਂ ਹੈ, ਨਾ ਨਿਮਾਲੀ ਵੀਵੀ ਦੇ ਲਈ, ਨਾ ਐਲੀਮੈਂਟਿਸ ਫੂਜ਼ੀ ਲਈ, ਫਾਲਸ ਹੋ। ਹੁਣ ਤੁਸੀਂ ਜੀ ਟਰਾਂਸਪੋਰਟ ਕਰਦੇ ਹੋ ਸਮਾਨ ਕਾਰ ਨਹੀਂ, ਮੀਟ ਵਗੈਰਾ ਨਾ, ਗੋਸ਼ਤ ਵਗੈਰਾ ਟਰਾਂਸਪੋਰਟ ਜੇ ਕਰਦੇ ਹੋ ਤੁਸੀਂ, ਫੋਰ ਐਗਜ਼ਾਮਪਲ ਗੋਸ਼ਤ ਵਗੈਰਾ ਤੁਸੀਂ ਟਰਾਂਸਪੋਰਟ ਕਰਦੇ ਹੋ ਤਾਂ ਇੱਕ ਆਤਰੇਸ਼ੀਓ ਨੇ 47 ਚਾਹੀਦੀ ਹੁੰਦੀ ਹੈ, ਜਿਹੜੀ ਕਿ ਸੈਂਪਰੇ ਆਦਤ ਦੀ ਤਰਫੋਂ ਹੀ ਮਿਲੇਗੀ। ਕਹਿੰਦੇ ਨੇ ਬੋਰਡ ਦੀ ਵਿਗੋਲੀ ਆ ਜੀ ਵੀ ਤੇਲ ਟਰਾਂਸਪੋਰਟ ਤੋਂ ਦੀ ਕਾਰ ਨਹੀਂ, ਜਿਹੜੀ ਗੱਡੀ ਟਰਾਂਸਪੋਰਟ ਕਰਨ ਲਈ ਸਮਾਨ ਕਾਰ ਨੇ ਗੋਸ਼ਤ, ਠੀਕ ਹੈ, ਇਹ ਇਹਦੇ ਲਈ ਸਪੈਸ਼ਲ ਹੋਵੇਗਾ ਨਾ, ਉਹ ਕਰਜ਼ੇਰੀ ਵਗੈਰਾ ਬਣਿਆ ਠੰਡ ਬਾਰ ਰੱਖਣ ਵਾਲਾ ਫਰਿੱਜ ਰਾਇਬ ਦਾ ਕੁੰਜਲਾਤ ਸੁਰਜਲਾਤ ਜਿਹੜੇ ਬੰਦੇ ਨੇ ਦੇਵਨੋ ਕਰ ਨਹੀਂ ਦੇਵਨੋ ਤਰਵਾਰ ਸੀ ਇਲ ਬੋਲਾ ਬੋਲੋ, ਕਹਿੰਦੇ ਬੋਲੋ ਲੱਭਣੀ ਚਾਹੀਦੀ ਹੈ, ਡਾਕੂਮੈਂਟ ਤੋਂ ਡਾਕੂਮੈਂਟ ਹੋਣਾ ਚਾਹੀਦਾ ਕੰਪਨੀ ਮੈਂ ਤੋਂ, ਬੋਲੋ ਇੱਕ ਹੋਣੀ ਚਾਹੀਦੀ ਹੈ ਡਾਕੂਮੈਂਟ ਤੋਂ ਕੰਪਨੀ ਮੈਂ ਤੋਂ, ਜਿਹੜਾ ਕਿ ਐਤਰੇਸ਼ੀਓ ਨੇ 47 ਜਿਹੜਾ ਉਹ ਹੋਣੀ ਚਾਹੀਦੀ ਹੈ, ਠੀਕ ਹੈ, ਦਰਸ਼ਕਨ ਬਿਹੇਵੀਅਰ ਹੋਇਆ। ਔਰ ਬਹੁਤ ਦੇ ਵਿਗੋਲੀ ਦੀ ਪੀ ਤੇਲ ਟਰਾਂਸਪੋਰਟ ਦੀ ਕਾਰ ਨੇ, ਜਿਹੜੀ ਜਿਹੜੀਆਂ ਗੱਡੀਆਂ ਨੇ ਟਰਾਂਸਪੋਰਟ ਕਰਨ ਲਈ ਗੋਸ਼ਤ ਦੇਵੀ ਤਰਵਾਰ ਸੀ ਐਤਰੇਸ਼ੀਓ ਨੇ 47 ਦੀ ਇਦੋਨੀ ਤਦਲ ਵਿਗੋਲੀ, ਕਹਿੰਦੇ ਐਤਰੇਸ਼ੀਓ ਨੇ 47 ਹੋਣੀ ਚਾਹੀਦੀ ਹੈ, ਇਦੋਨੀ ਤਾਂ ਕਾਬਲੀਅਤ ਜਿੱਥੇ ਵੀ ਗੱਡੀ ਦੱਸੀ ਜਾਏ ਪਤਾ ਲੱਗਿਆ ਕਿ ਗੱਡੀ ਇਹ ਚੀਜ਼ ਟਰਾਂਸਪੋਰਟ ਕਰਨ ਲਈ ਮਨਜ਼ੂਰਸ਼ਤਾ ਵੀ ਹੈ ਕਿ ਨਹੀਂ, ਵੇਅਰ ਹੋਇਆ। ਅਬੋਰਡ ਦੀ ਵਿਗੋਲੀ ਗੱਡੀ ਦੇ ਵਿੱਚ ਟਰਾਂਸਪੋਰਟ ਕਰਨ ਲਈ ਦੀ ਪੀ ਤੇਲ ਟਰਾਂਸਪੋਰਟ ਦੀ ਸੁਸਤੈਂਸਾ ਪੈਰੀਕਲੋਜ਼ੋ, ਖਤਰਨਾਕ ਮਵਾਦ ਜੇ ਤੁਸੀਂ ਟਰਾਂਸਪੋਰਟ ਕਰਦੇ ਹੋ ਤਾਂ, ਸੁਸਤਾਂ ਦਾ ਮਵਾਦ ਹੁੰਦਾ, ਮਵਾਦਾ ਪਰਿਕਲੋ ਤੋਂ ਖਤਰਨਾਕ ਇਨ ਚੇਸ ਕਰਨਾ, ਇੱਕ ਟੈਂਕ ਦੇ ਵਿੱਚ ਜਿਹੜਾ ਉਹ ਟਰਾਂਸਪੋਰਟ ਕਰਨ ਲੱਗਦਾ ਪੈਟਰੋਲ ਵਗੈਰਾ ਜੇ, ਉਹ ਦੇਵੇ ਤਰਵਾਰ ਸੀ ਅਤਰੇਸ਼ੀਓ ਨੇ ਰਿਕੇਸ ਤੋਂ ਦਿਲਾ ਨੋਰਮੇ ਨੋਰਮੇ ਪਰ ਇਲ ਟਰਾਂਸਪੋਰਟ ਤੋਂ ਮੈਰਿਜ ਪੈਰੀਕਲੋਜ਼ ਹੋ, ਕਹਿੰਦੇ ਦੇਵੇ ਤਰਵਾਰ ਲਾਜ਼ਮੀ ਹੋਣੀ ਚਾਹੀਦੀ ਹੈ, ਅਤਰੇਸ਼ੀਓ ਨੇ ਮਨਜ਼ੂਰੀ ਨਹੀਂ ਚਾਹੀਦੀ ਹੈ, ਜਿਹੜੀ ਤੁਸੀਂ ਰਿਕੇਸ ਤੋਂ ਜਿੱਦਾਂ ਕੀਤਾ ਸੀ ਕਾਨੂੰਨ ਦੇ ਲਈ ਟਰਾਂਸਪੋਰਟ ਕਰਨ ਲਈ ਸਮਾਨ ਖਤਰਨਾਕ, ਦ੍ਰਿਸ਼ਕਨ ਬਿਹੇਵੀਅਰ ਹੋਇਆ, ਖਤਰਨਾਕ ਸਮਾਨ ਲਈ ਜਿਹੜਾ ਤੁਸੀਂ ਰਿਕੁਐਸਟ ਕੀਤਾ ਸੀ ਟਰਾਂਸਪੋਰਟ ਕਰਨ ਲਈ ਉਹ ਮਨਜ਼ੂਰੀ ਦੇ ਡਾਕੂਮੈਂਟ ਹੋਣੇ ਚਾਹੀਦੇ ਨੇ, ਵੇਰ ਹੋਇਆ। ਬੋਰਡ ਦੀ ਵਿਗੋਲੀ ਗੱਡੀ ਦੇ ਵਿੱਚ ਯਾਤਰਾ ਅਦੀਬੀ ਤੇ ਟਰਾਂਸਪੋਰਟ ਦੀ ਸੁਸਤਿਆਂ ਦਾ ਬਰੀਕਲੋ, ਖਤਰਨਾਕ ਸਮਾਨ ਟਰਾਂਸਪੋਰਟ ਕਰਨ ਲਈ ਚਿਸ਼ਤੇਰ ਨੇ ਵਿੱਚ ਦੇਵਾਨਾ ਤਰਵਾਰ ਸੀ, ਚਿਸ਼ਤੇਰ ਨੇ ਉਹ ਜਿਹੜੇ ਪੈਟਰੋਲ ਉਹ ਟਰਾਂਸਪੋਰਟ ਕਰਨ ਵਾਲੇ ਟੈਂਕ ਵਗੈਰਾ ਹੁੰਦੇ ਨੇ ਉਹਨੂੰ ਕਹਿੰਦੇ ਚਿਸ਼ਤੇਰ ਨਾ, ਦੇਵੇ ਤਰਵਾਰ ਸੀ ਐਕਸਕ੍ਰੀਸ਼ਨ ਐਕਸਕ੍ਰੀਤਾ, ਐਕਸਕ੍ਰੀਸ਼ਨ ਐਕਸਕ੍ਰੀਤਾ ਲਿਖਿਆ ਹੋਣਾ ਚਾਹੀਦਾ ਹੈ, ਪਰ ਇਹ ਟਰਾਂਸਪੋਰਟ ਦੀ ਮੈਰਚੀ ਪਰਿਕਲੋ ਜਿਹੜਾ ਤੁਸੀਂ ਟਰਾਂਸਪੋਰਟ ਕਰਦੇ ਹੋ ਜਿਸ ਟਾਈਪ ਦਾ ਜਿਹੜਾ ਤੁਸੀਂ ਟਰਾਂਸਪੋਰਟ ਕਰਦੇ ਹੋ ਖਤਰਨਾਕ ਮਵਾਦ ਸਮਾਨ ਦਰੁਸਕਿਨ ਬਿਹੇਵੀਅਰ ਹੋਇਆ। ਅਸੀਂ ਕਹਿੰਦੇ ਬੇ ਬਹੁਤ ਵਿਗੋਲੀ ਹੈ ਦੀਪੀ ਤੇਲ ਟਰਾਂਸਪੋਰਟ ਦੀ ਮੈਰਚੀ ਪਰਿਕਲੋਜ਼ੋ, ਜਿਹੜੀ ਗੱਡੀ ਹੈਗੀ ਹੈ ਸੁਸਤੈਂਜਾ ਪਰਿਕਲੋਜ਼ੋ, ਖਤਰਨਾਕ ਮਵਾਦ ਟਰਾਂਸਪੋਰਟ ਕਰਨ ਲਈ ਚਿਸ਼ਤੇਰ ਨੇ ਵਿੱਚ ਦੇਵਨ ਤਰਵਾਰ ਸੀ ਚਰਟੀਫਿਕਾਤੋ ਦੀ ਫਰਮਾਸੀਓ ਨੇ ਪ੍ਰੋਫੈਸ਼ਨਲ ਦੇ ਕੰਦੂ ਜਹਿੰਦੇ, ਕਹਿੰਦੇ ਸਰਟੀਫਿਕੇਸ਼ਨ ਹੋਣੀ ਚਾਹੀਦੀ ਫਰਮਾਸੀਓ ਨੂੰ ਪ੍ਰੋਫੈਸ਼ਨਲ ਕੰਦੂ ਜਹਿੰਦੇ, ਯਾਨੀ ਕਿ ਆਰ ਡੀ ਆਰ ਦਾ ਡਰਾਈਵਰ ਕੋਲ ਸਰਟੀਫਿਕੇਟ ਹੋਣਾ ਚਾਹੀਦਾ ਹੈ, ਲਾਇਸੈਂਸ ਹੋਣਾ ਚਾਹੀਦਾ, ਪਰ ਟਰਾਂਸਪੋਰਟ ਅਤੇ ਮੈਰਚੀ ਪਰਿਕਲੋਜ਼ੋ, ਖਤਰਨਾਕ ਟਰਾਂਸਪੋਰਟ ਕਰਨ ਲਈ ਸਮਾਨ ਦਰਸ਼ਕਨ ਬਿਹੇਵੀਅਰ ਹੋਇਆ, ਡਰਾਈਵਰ ਕੋਲ ਹੋਵੇਗਾ ਤਾਂ ਹੀ ਟਰਾਂਸਪੋਰਟ ਕਰ ਸਕੇਗਾ ਨਾ, ਡਰਾਈਵਰ ਪਹਿਲੇ ਆਥਰਾਈਜ਼ ਹੋਣਾ ਚਾਹੀਦਾ। ਕਹਿੰਦੇ ਨੇ ਵੀ ਬਹੁਤ ਵਿਗੋਲੀ ਦੀ ਵੀ ਤੇਲ ਟਰਾਂਸਪੋਰਟ ਦੀ ਕਾਰ ਨਹੀਂ, ਜਿਹੜੀ ਗੱਡੀ ਹੈ ਟਰਾਂਸਪੋਰਟ ਕਰਨ ਲਈ ਗੋਸ਼ਤ ਦੇਵੇ ਤਰਵਾਰ ਸੀ ਲਿਚਨਸ ਘੁਮਨਾਲੇ, ਫਿਰ ਲਿਚਨਸ ਘੁਮਨਾਲੇ ਆ ਗਏ ਜੀ, ਫਿਰ ਫਾਲਸੋ ਕਰ ਦਿਓ, ਪਰ ਇਸ ਚੀਜ਼ ਜੋ ਦਿਲ ਸਰਵਿਸ ਜੋ ਇਸ ਸਰਵਿਸ ਨੂੰ ਅੰਜਾਮ ਦੇਣ ਦੇ ਲਈ ਕਹਿੰਦੇ ਪਏ ਲਿਚਨਸ ਘੁਮਨਾਲੇ ਚਾਹੀਦੇ, ਗਲਤੀ ਨਹੀਂ ਫਾਲਸੋ, ਕੋਈ ਲਿਚਨਸ ਘੁਮਨਾਲੇ ਇਸ ਤਰ੍ਹਾਂ ਦਾ ਹੁੰਦਾ ਹੀ ਨਹੀਂ ਹੈ। ਅਬੋਧ ਵਿਗੋਲ ਦੀ ਵੀ ਤੇਲ ਟਰਾਂਸਪੋਰਟ ਤੋਂ ਕਾਰ ਨਹੀਂ, ਜਿਹੜੀ ਗੱਡੀ ਟਰਾਂਸਪੋਰਟ ਕਰਨ ਲਈ ਗੋਸ਼ਤ ਦੇਵੇ ਤਰਵਾਰ ਸੀ ਫੋਲੀਓ ਦੀ ਰਜਿਸਟਰੇਸ਼ਨ ਨੇ ਡਿਸਕੋ, ਕਹਿੰਦੇ ਫੋਲੀ ਰਜਿਸਟਰੇਸ਼ਨ ਡਿਸਕੋ ਹੋਣੀ ਚਾਹੀਦੀ ਹੈ, ਕਿਹੜੀ ਡਿਸਕ ਹੁੰਦੀ ਹੈ, ਡਿਸਕੋ ਕਰੋਨੋ ਤੱਕ ਗ੍ਰਾਫਿਕੋ ਨਾਲ ਕਨਫਿਊਜ਼ ਨਹੀਂ ਹੋਣਾ ਵੀ ਉਹ ਕੋਲ ਤੱਕ ਗ੍ਰਾਫੋ ਦੀ ਜਿਤਾ ਲਿਆਉਣੀ ਚਾਹੀਦਾ ਹੈ, ਜੋ ਤੱਕ ਗ੍ਰਾਫਿਕ ਹੁੰਦੀ ਜਿਹਨਾਂ ਦੀ ਕਾਤ ਤੱਕ ਗ੍ਰਾਫੀ ਹੋਣਾ ਚਾਹੀਦਾ ਹੈ, ਸੇ ਕੋਨ ਕਰ ਕਰੋਨੋ ਤੱਕ ਗ੍ਰਾਫਿਕੋ ਅਨਲੋਜੀਗੋ ਉਹ ਸੇ ਜਾਂ ਫਿਰ ਕਰੋਨੋ ਤੱਕ ਗ੍ਰਾਫਿਕੋ ਅਨਲੋਜੀਕੋ ਹੋਣੀ ਚਾਹੀਦੀ, ਗਲਤ ਕਿਨੇ ਫਾਲਸਾ ਆ, ਉਹ ਕਰੋਨੋ ਤੱਕ ਗ੍ਰਾਫਿਕੋ ਜਿਹੜਾ ਨਾ ਅਨਲੋਜੀਕੋ ਹੋਵੇ ਜਾਂ ਉਹ ਦੂਜਾ ਹੋਵੇ ਟੈਕਨੀਕੋ ਹੋਵੇ ਡਿਜੀਟਲ ਹੋਵੇ, ਇਹ ਬਿਲਕੁਲ ਅਲੱਗ ਕੋਨਸੈਪਟ ਹੈ, ਇਹਦਾ ਇਹਦੇ ਨਾਲ ਤਲਕ ਹੀ ਨਹੀਂ ਹੈ ਵੀ, ਠੀਕ ਹੈ,
ਇਹਦੇ ਲਈ ਕਾਰ ਨੇ ਟਰਾਂਸਪੋਰਟ ਕਰ ਲਈ, ਦੂਜੇ ਡਾਕੂਮੈਂਟ ਚਾਹੀਦੇ ਨੇ, ਠੀਕ ਹੈ, ਦੂਜਾ ਜਿਹੜਾ ਉਹ ਦੀ ਤਰਫੋਂ 83 ਨੇ 47 ਚਾਹੀਦੀ ਹੁੰਦੀ ਹੈ, ਇਹਦਾ ਉਹਦੇ ਨਾਲ ਕੋਈ ਤਲਕ ਨਹੀਂ ਹੈ, ਵੀ ਇਸ ਕਰਕੇ ਫਾਲਸੋ। ਅਬੋਰ ਦੀ ਵਿਕਲੀ ਦੀ ਬੀ ਤੇਲ ਟਰਾਂਸਪੋਰਟ ਤੋਂ ਦੀ ਕਾਰ ਨੇ ਜਿਹੜੀ ਗੱਡੀ ਟਰਾਂਸਪੋਰਟ ਕਰਨ ਲਈ ਗੋਸ਼ਤ ਦੇਵੇ ਤਰਵਾਰ ਸੀ, ਮੀਟ ਵਗੈਰਾ ਟਰਾਂਸਪੋਰਟ ਕਰਨ ਲਈ ਦੇਵੇ ਤਰਵਾਰ ਸੀ, ਫਕੋਲਤਾ ਤੀਵਾ ਮੈਨ ਤੇ, ਕਹਿੰਦੇ ਫਕੋਲਤਾ ਤੀਵਾ ਮੈਨ ਤਾਂ ਹੁੰਦਾ ਜਿਵੇਂ ਤੁਹਾਡੀ ਮਰਜ਼ੀ ਹੈ, ਤੁਹਾਡੀ ਆਪਣੀ ਸਲਾਹ ਹੈ ਤੁਹਾਡੀ, ਜਿਵੇਂ ਮਰਜ਼ੀ ਥੋੜ੍ਹੀ ਹੁੰਦੀ ਹੈ, ਲਾਜ਼ਮੀ ਹੋਣੇ ਚਾਹੀਦੇ ਨੇ। ਕਹਿੰਦੇ 83 ਨੇ 47 ਵਿਗੋਲੀ ਜਿਹੜੀ ਗੱਡੀ ਦੀ ਕਬਲੀ ਛੋਕਰਾ ਦਾ 83 ਨੇ 47 ਆ, ਕਹਿੰਦੇ ਪੇ ਫਕੋਲਤਾ ਤੀਵਾ ਹੈ, ਫਕੋਲਤਾ ਤੀਵਾ ਮੈਨ ਤੇ, ਫਕੋਲਤਾ ਤੀਵਾ ਨਹੀਂ ਹੁੰਦਾ, ਗਲਤ ਫਾਲਸੋ ਹੈ, ਲਾਜ਼ਮੀ ਹੁੰਦਾ ਹੈ। 9 ਨੰਬਰ ਅੱਗੇ ਕੁਸ਼ਚਨ, ਕਹਿੰਦੇ ਬੋਧ ਦੀ ਵਿਗੋਲੀ ਅਦੀਬੀ ਦਲ ਟਰਾਂਸਪੋਰਟ ਤੋਂ ਦੀ ਸੋਸਟੈਂਜ਼ਾ ਬਰੀਕਲੋਜ਼ ਹੋ, ਜਿਹੜੀ ਖਤਰਨਾਕ ਮਵਾਦ ਟਰਾਂਸਪੋਰਟ ਕਰ ਲਈ ਹੈ, ਇੰਚੇਸ ਤਰ ਨਚੇਸ ਤਰ ਵਿੱਚ ਦੇਵੇ ਤਵਾਰ ਸੀ ਫਕੋਲਤਾ ਤੀਵਾ ਮੈਨ ਤੇ, ਕਹਿੰਦੇ ਇਹ ਫਕੋਲਤਾ ਤੀਵਾ ਮੈਨ ਤੇ ਜਿਹੜਾ ਕਿ ਮਿਲਣਾ ਚਾਹੀਦਾ ਹੈ, ਚਰਟੀਫਿਕਾਤ ਦੀ ਅਪਰੋਵਾਸ਼ੋਨੇ ਮਦੇਲੋ DTT 306, ਇਸ ਤਰ੍ਹਾਂ ਕੋਈ ਮਦੇਲੋ ਹੁੰਦਾ ਨਹੀਂ ਹੈ, ਵੀ CD ਬਰ ਕਿੱਧਰ ਦਾ ਕੋਈ ਕੋਈ ਵੀ ਨਹੀਂ ਹੁੰਦਾ ਹੈ, ਵੀ ਇਸ ਤਰ੍ਹਾਂ ਦੇ ਮਦੇਲੋ ਜਿਹੜੇ ਇੱਥੇ ਸਾਰੇ ਦੱਸਣ ਲੱਗੇ ਨੇ। ਇਹ 2 ਕੁਐਸਚਨ 3 ਕੁਐਸਚਨ ਆਉਣੇ ਨੇ, ਜਿਸਦੇ ਨੇ ਜਿਸ ਟਾਈਮ ਜਿਹਨਾਂ ਵਿੱਚ ਇਹਦੇ ਦੱਸਦੇ ਨੇ ਪੇ 12 ਤਰੋਸਾ ਪਾਰਿਲ ਵਿਕੋਲੀ ਟੀਪੋ EX II EX III FL OX AT ਵਿਕੋਲੀ ਚਸਤੇਰਨ, ਇਸ ਤਰ੍ਹਾਂ ਦੇ ਕੋਈ ਵੀ ਕੁਐਸਚਨ ਫਿਰ ਉਹ ਨਹੀਂ ਹੈ, ਜਿੱਥੇ ਇਤਨੀ ਲੰਬੀ ਇਸ ਤਰ੍ਹਾਂ ਦੀ ਡਿਟੇਲ ਦਿੱਤੀ ਨੇ ਨਾ, ਉਹ ਕੁਐਸਚਨ 2-3 ਨੇ ਕੁਐਸਚਨ ਥਿਊਰੀ ਸਾਰੇ ਕੁਐਸਚਨ ਫਾਲਸ ਹੋਣੇ, ਇਸ ਕਰਕੇ ਇਹ ਵੀ ਕੁਐਸਚਨ ਫਾਲਸ ਹੋਇਆ। ਅਬੋਰ ਦੇ ਵਿਕੋਲੀ ਅਦੀਬੀ ਦਲ ਟਰਾਂਸਪੋਰਟ ਦੀ ਸੋਸਟੈਂਜ਼ਾ ਪੈਰੀਕਲੋਜ਼, ਜਿਹੜੀ ਗੱਡੀ ਟਰਾਂਸਪੋਰਟ ਕਰਦੀ ਹੈ, ਸੋਸਟੈਂਜ਼ਾ ਮਵਾਦ ਪੈਰੀਕਲੋ ਖਤਰਨਾਕ, ਇੰਚੇਸ ਤੈਰਨਾ ਦੇਵੇ ਤਰਵਾਰ ਸੀ ਚਰਤੀਫਿਕਾ ਤੋਂ ਅਤੀਬੀ, ਅਤੀਬੀ ਤਾਂ ਕੰਜਿਲਾਂ ਅਤੇ ਸੁਰਜਿਲਾਂ 'ਤੇ ਲਈ ਹੁੰਦੇ ਨਾ, ਚਰਤੀਫਿਕਾ ਤੋਂ ਆਦਿ ਆਰ ਚਾਹੀਦੇ ਹੁੰਦੇ, ਇਸ ਕਰਕੇ ਇਹਦੇ ਲਈ, ਇਸ ਕਰਕੇ ਫਾਲਸ ਹੋ। ਬੋਧ ਦੀ ਵਿਗੋਲੀ ਅਦੀਬੀ ਤੇਲ ਟਰਾਂਸਪੋਰਟ ਦੀ ਸੋਸਟੈਂਜ਼ਾ ਪੈਰੀਕਲੋਜ਼, ਜਿਹੜੀ ਤੁਸੀਂ ਟਰਾਂਸਪੋਰਟ ਕਰਦੇ ਹੋ ਗੱਡੀ ਜਿਹਦੇ ਵਿੱਚ ਸੋਸਟੈਂਜ਼ਾ ਪੈਰੀਕਲੋ ਖਤਰਨਾਕ ਮੌਤ ਤੁਸੀਂ ਟਰਾਂਸਪੋਰਟ ਕਰਨਾ ਹੈ, ਇਨ ਚੇਸਤੇਰਨਾ ਚੇਸਤੇਰਨ ਵਿੱਚ ਦੇਵੇ ਤਰਵਾਰ ਸੀ ਇਲ ਜਨਰਾਲੇ ਦੀ ਵਿਆਜੋ, ਕਹਿੰਦਾ ਇਹਦੇ ਵਿੱਚ ਜਨਰਾਲੇ ਦੀ ਵਿਆਜੋ ਜਰਨਾਲੇ ਦੀ ਵਿਆਜੋ ਹੋਣਾ ਚਾਹੀਦਾ ਹੈ। ਦੇਖੋ ਜੀ ਉਹ ਅਨਿਮਾਲ ਵੀਵੀ ਦੇ ਨਾਲ ਤਲਕ ਉਸ ਚੀਜ਼ ਦਾ, ਇਹਦੇ ਨਾਲ ਕੋਈ ਤਲਕ ਉਹਦਾ ਸੋਸਟੈਂਜ਼ਾ ਪੈਰੀਕਲੋਜ਼ ਉਹਨਾਂ ਨਾਲ ਨਹੀਂ ਹੈ, ਵੀ ਇਸ ਕਰਕੇ ਫਾਲਸ ਹੋ। ਕਹਿੰਦੇ ਪਰ ਟਰਾਂਸਪੋਰਟ ਰਿਫਿਊਤੀ ਰਿਫਿਊਤੀ ਟਰਾਂਸਪੋਰਟ ਕਰ ਲਈ, ਜਿਵੇਂ ਰਿਫਿਊਤੀ ਬਾਰੇ ਮੈਂ ਤੁਹਾਨੂੰ ਪਿੱਛੇ ਵੀ ਦੱਸ ਚੁੱਕਿਆ ਹੋਇਆ, ਨੈਸਰੀ ਇੰਪਰੈਸ ਐਕਸਕਰੀ ਤੋਂ ਲਾਜ਼ਮੀ ਇੰਪਰੈਸ ਜਿਹੜੀ ਕੰਪਨੀ ਹੈ ਤੁਹਾਡੀ ਕਿੱਥੇ ਲਿਖੀ ਹੋਣੀ ਚਾਹੀਦੀ ਹੈ, ਇਹ ਦੱਸ ਰਿਹਾ ਮੈਂ ਤੁਹਾਨੂੰ, ਆਲਵੋ ਨੈਸ਼ਨਲ ਜਿਸ ਤੋਰੇ ਦੀ ਅੰਬੀਆਂ 'ਤੇ, ਆਲਵੋ ਨੈਸ਼ਨਲ ਜਿਸ ਤੋਰੇ ਦੀ ਅੰਬੀਆਂ 'ਤੇ ਲਿਖੀ ਹੋਣੀ ਚਾਹੀਦੀ, ਦੂਸਰੇ ਕਿਵੇਂ ਪੇਪਰ ਹੋਇਆ ਜਿਵੇਂ ਪਹਿਲੇ ਮੈਂ ਤੁਹਾਨੂੰ ਦੱਸ ਚੁੱਕਿਆ ਨਾ ਇਸ ਬਾਰੇ ਡਿਟੇਲ ਦੇ ਨਾਲ। ਇਹ ਕਹਿੰਦੇ ਬੇ ਪਰ ਟਰਾਂਸਪੋਰਟ ਰਿਫਿਊ ਰਿਫਿਊ ਦੀ ਟਰਾਂਸਪੋਰਟ ਕਰਨ ਲਈ ਨੈਸਰੀ ਕੌਂਪੀਲਾਰ ਹੈ ਮੋਦੇਲੋ ਦੀ ਆਈਡੈਂਟੀਫਿਕੇਸ਼ਨ ਹੈ, ਮੋਦੇਲੋ ਆਈਡੈਂਟੀਫਿਕੇਸ਼ਨ ਹੈ, ਵਾਈਟ ਕਲਰ ਦਾ ਮੋਦੇਲੋ ਹੁੰਦਾ, ਜਿਹੜੀ ਕਲਰ ਤੁਸੀਂ ਆਈਡੈਂਟੀਫਾਈ ਕਰੇਗਾ ਉਹ ਕਿਸ ਟਾਈਪ ਦਾ ਤੁਹਾਡਾ ਮਟੀਰੀਅਲ ਹੈਗਾ ਰਿਫਿਊਤੀ ਦਾ, ਠੀਕ ਹੈ। ਇਸ ਕਰਕੇ ਦਰੁਸਤ ਕਹਿਣ ਪੇ ਵੇਅਰ ਹੋਇਆ ਵੀ ਪਰ ਟਰਾਂਸਪੋਰਟ ਮੈਰਚੀ ਪਰਿਗਲੋ 2008 ਸਮਾਨ ਟਰਾਂਸਪੋਰਟ ਕੋਲ ਨਹੀਂ ਬਿਜ਼ੀ ਹੋਣੀ, ਆਸ ਅਤਨੇਰ ਸੀ ਅਲਾ ਅਕੋਰ ਦੋ ਆਦਿ ਆਰ ਕਰੇ ਆਦਿ ਆਰ ਹੋਣਾ ਚਾਹੀਦਾ। ਜੇ ਤੁਸੀਂ ਜ਼ਹਿਰੀ ਗੱਲ ਹੈ ਖਤਰਨਾਕ ਮਟੀਰੀਅਲ ਟਰਾਂਸਪੋਰਟ ਕਰਨਾ ਹੈ ਔਰ ਕਾਫੀ ਹੈਵੀ ਮਿਕਦਾਰ ਵਿੱਚ ਵੀ ਹੈ, ਤਾਂ ਜ਼ਹਿਰੀ ਗੱਲ ਹੈ ਫਿਰ ਆਦਿ ਆਰ ਤਾਂ ਹੋਣਾ ਲਾਜ਼ਮੀ ਹੈ। ਪਰ ਟਰਾਂਸਪੋਰਟ ਰਿਫਿਊਤੀ ਗੰਦ ਟਰਾਂਸਪੋਰਟ ਕਰਨ ਲਈ ਸੂਫੀਸ਼ੀਅੰਟ ਅਤੇ ਕਾਫੀ ਹੈ ਇੰਪਰੈਸਾ ਸੀ ਐਸਕਰੀ ਤੋਂ ਆਲਬੋ ਨੈਸ਼ਨਲ ਦਿਲਾ ਆਤੋ ਟਰਾਂਸਪੋਰਟ ਦਾ ਤੋਰੀ, ਆਲਬੋ ਨੈਸ਼ਨਲ ਆਤੋ ਟਰਾਂਸਪੋਰਟ ਦਾ ਤੋਰੀ ਕਾਫੀ ਹੈ, ਬਿਲਕੁਲ ਵੀ ਨਹੀਂ ਹੈ, ਕਿਉਂਕਿ ਇਹ ਵੀ ਹੋਣਾ ਚਾਹੀਦਾ, ਇਹਦੇ ਤੋਂ ਇਲਾਵਾ ਆਲਬੋ ਨੈਸ਼ਨਲ ਜਸਤੋਰੀ ਅੰਬੀਆਂ 'ਤੇ ਵੀ ਹੋਣਾ ਚਾਹੀਦਾ, ਇਸ ਕਰਕੇ ਫਾਲਸੋ। ਇਹ ਕਹਿੰਦੇ ਬੇ ਪਰ ਟਰਾਂਸਪੋਰਟ ਤੋਂ ਦੀ ਮੈਰਚੀ ਵੈਰੀਗਲੋਜ਼ ਖਤਰਨਾਕ ਸਮਾਨ ਟਰਾਂਸਪੋਰਟ ਕਰਨ ਲਈ ਦੇਵੇ ਸੈਂਪਰੇ ਪ੍ਰਜੈਂਟ ਅਤੇ ਸੁਲ ਵਿਕੋਲੀ ਅਨ ਕਿਉਂ ਨਾ ਫਤੂਰਾ, ਕਹਿੰਦੇ ਹਮੇਸ਼ਾ ਗੱਡੀ ਵਿੱਚ ਫਤੂਰਾ ਹੋਣਾ ਚਾਹੀਦਾ, ਖਤਰਨਾਕ ਸਮਾਨ ਟਰਾਂਸਪੋਰਟ ਕਰਨ ਲਈ ਫਤੂਰਾ ਹੋਣਾ ਚਾਹੀਦਾ, ਆਦਿ ਆਰ ਤਾਂ ਤੁਸੀਂ ਸਰਟੀਫਾਈਡ ਹੋਣਾ ਚਾਹੀਦੀ ਹੋ ਕਿ ਔਰ ਸਮਾਨ ਦੇ ਮਤਲਬ ਸਮਾਨ ਦੀ ਆਈਡੈਂਟੀਫਿਕੇਸ਼ਨ ਦੇ ਮਤਲਬ ਜਿਹੜਾ ਡਾਕੂਮੈਂਟ ਨੇ ਉਹ ਮੁਦੇਲੋ ਕੰਪਿਲਾਰੇ ਕੀਤਾ ਹੋਣਾ ਚਾਹੀਦਾ, ਇਹਦੇ 'ਚ ਫਤੂਰੇ ਵਗੈਰਾ ਦੀ ਲੋੜ ਨਹੀਂ ਹੈ, ਵੀ ਫਾਲਸੋ। ਪਰ ਟਰਾਂਸਪੋਰਟ ਦੀ ਮੈਰਜੀ ਬਰੀਗਲੋ ਤੋਂ ਖਤਰਨਾਕ ਸਮਾਨ ਟਰਾਂਸਪੋਰਟ ਕਰਨ ਲਈ ਸੂਫੀਸ਼ੀਅੰਟ ਐਸਰ ਇਨ ਪ੍ਰੋਸੈਸ ਹੋ, ਕਾਫੀ ਹੈ ਕਿ ਤੁਸੀਂ ਪ੍ਰੋਸੈਸ ਵਿੱਚ ਹੋਵੋ ਦੀ ਉਹਨਾਂ ਨੋਰਮਲ ਡਾਕੂਮੈਂਟ ਦੀ ਟਰਾਂਸਪੋਰਟ ਹੋ, ਨੋਰਮਲ ਜਿਹੜਾ ਡਾਕੂਮੈਂਟ ਹੈਗਾ ਟਰਾਂਸਪੋਰਟ ਕਰਨ ਵਾਲਾ, ਨੋਰਮਲ ਨਹੀਂ ਹੈ ਸਮਾਨ ਤੁਹਾਡੇ ਕੋਲ, ਤੁਹਾਡੇ ਕੋਲ ਮਿਰਚੀ ਪੈਰੀਕਲੋਜ਼ ਹੋਇਆ, ਜਦ ਸਪੈਸ਼ਲ ਸਮਾਨ ਸਪੈਸ਼ਲ ਸਰਟੀਫਿਕੇਸ਼ਨ ਹੋਣੀ ਚਾਹੀਦੀ ਹੈ, ਇਸ ਕਰਕੇ ਵੀ ਨਿਹਾਇਤ ਫਜ਼ੂਲ ਤਰੀਨ ਗੱਲ ਕਰਨੇ ਪਏ, ਫਾਲਸ ਹੋਇਆ।
ਹਾਂਜੀ, ਤੇ ਹੁਣ ਅਸੀਂ ਗੱਲ ਕਰਾਂਗੇ ਜਿਹੜੇ ਡਾਕੂਮੈਂਟ ਚਾਹੀਦੇ ਜਨਰਲੀ ਤੁਹਾਨੂੰ, ਤੁਸੀਂ ਕੋਈ ਵੀ ਦੁਕਾਨਾਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਪਾਰਕ ਕਰਦੇ ਹੋ ਤੇ ਇਹਦੇ ਵੀ ਸਾਨੂੰ ਚਾਹੀਦੇ ਨੇ ਜਿਹੜੇ ਡਾਕੂਮੈਂਟ ਦਾ ਡਾਕੂਮੈਂਟ ਦਿੱਤੀ ਉਹਨੂੰ, ਫਿਰ GMR ਚਾਹੀਦਾ, ਲੈਟਰ ਦੀ ਬਤੂਰਾ, ਕਾਰਨ ਤੀਰ ਚਾਹੀਦਾ ਹੁੰਦਾ, ਫਿਰ ਡੈਕੋਰੇਸ਼ਨ ਦੁਕਾਨ ਵਾਲੀ ਚਾਹੀਦੀ ਹੁੰਦੀ ਹੈ, ਠੀਕ ਹੈ ਜੀ। ਇਹ ਡਾਕੂਮੈਂਟ ਇਹਦੇ ਤੋਂ ਇਲਾਵਾ ਜੇ ਤੁਸੀਂ ਪਾਰਕ ਕਰਦੇ ਹੋ ਨਾ, ਟ੍ਰਾਂਸ ਕਰਦੇ ਹੋ ਕੌਨਫੀਨੈਂਸ ਦੇ ਤਾਲਾ ਸਫੈਜ਼ੇਰ ਆ, ਇਹਦੇ ਵਿੱਚ ਤੁਹਾਨੂੰ ਇੱਕ ਹੋਰ ਸਕੇਦਾ ਦੀ ਡੈਕੋਰੇਸ਼ਨ ਆ ਜ਼ਰੂਰ ਉਹ ਵੀ ਚਾਹੀਦਾ ਹੁੰਦਾ, ਠੀਕ ਹੈ ਜੀ। ਬਾਕੀ ਡਾਕੂਮੈਂਟ ਸਾਰੇ ਨਾਲ ਰੱਖਦੇ ਹੋਏ ਆ। ਕਹਿੰਦੇ ਵੀ ਤ੍ਰਾਂਜੀਤ ਹੋਇਆ 3 ਵਰਸ ਹੋ, ਜੇ ਤੁਸੀਂ ਟ੍ਰਾਂਸ ਕਰਦੇ ਹੋ, ਪਾਰਕ ਕਰਦੇ ਹੋ ਕੌਨਫੀਨ ਹੈ ਬਾਰਡਰ ਜਿਹੜਾ ਹੈ ਇਤਾਲੋ ਸਵੇਜ਼ੇਰ ਦਾ ਦਿਪੋਂ ਤੋਂ ਕਿਆਸੋ ਉਹਦੀ ਗਰਜੀਓਲੋ ਲਾ ਸਕੇਦਾ ਸਰਕੂਲੇਸ਼ਨ ਹੈ, ਜਿਹੜਾ ਸਕੇਦਾ ਸਰਕੂਲੇਸ਼ਨ ਸਰਕੂਲੇਸ਼ਨ ਹੈ, ਜਿਹੜੇ ਤੁਹਾਨੂੰ ਡਾਕੂਮੈਂਟ ਚਾਹੀਦੇ ਨੇ ਵਾ ਕੰਪਲੀਟ ਦਾ ਕੰਪਲੀਟ ਕਰਨੇ ਤੁਸੀਂ। ਸੋ ਤੁਸੀਂ ਦਾ ਔਤੀਸਤਾ, ਔਰ ਯਾਨੀ ਕਿ ਇਹਦੇ ਵਿੱਚ ਜਿਹੜੇ ਔਤੀਸ ਦਾ ਡਰਾਈਵਰ ਉਹਦੇ ਸਾਈਨ ਵਗੈਰਾ ਵੀ ਹੋਣੇ ਚਾਹੀਦੇ, ਦਿਲ ਵਿਆਹ ਦਿਲ ਵਿਕੋਲੀ ਗੱਡੀ ਦੇ ਡਰਾਈਵਰ ਦੇ ਕੰਤੇਨੇ ਦਿਲ ਮਾਰਚੀ, ਜਿਹੜਾ ਸਮਾਨ ਵਗੈਰਾ ਰੱਖ ਤੇ ਮੁਸ਼ਤਮਿਲ ਹੈ, ਚੀਜ਼ਾਂ ਡਾਕੂਮੈਂਟ ਹਰ ਚੀਜ਼ ਮੁਕੰਮਲ ਹੈ ਇਹਦੇ ਤੇ, ਮੁਕੰਮਲ ਹੋਣ ਤੋਂ ਬਾਅਦ ਜਿਹੜਾ ਡਰਾਈਵਰ ਆ ਉਹਦੇ ਵੀ ਤਸੱਲੀ ਬਖਸ਼ ਸਾਈਨ ਵਗੈਰਾ ਹੋਣੇ ਚਾਹੀਦੇ, ਦਰੁਸਤ ਕੈਂਪੇ ਵੇਰ ਹੋਇਆ। ਕਹਿੰਦੇ ਪਰ ਤ੍ਰਾਂਜ਼ਿਤਾਰੇ ਦਲ ਤਰੇ ਤੋਰੀ ਸਵਿਜ਼ੇ ਰਿਹਾ ਟ੍ਰਾਂਜ਼ਿਟ ਕਰਨ ਲਈ ਸਵਿਜ਼ਰਲੈਂਡ ਦੇ ਵਿੱਚ 3 ਵਰਸ ਉਹ ਕੌਨਫੀਨ ਦੀ ਪਹੁੰਚ ਕਿਆ ਸੋ ਉਹ ਦੀ ਗਜਿਓਲੋ, ਜੇ ਤੁਸੀਂ ਪਾਰ ਕਰਦੇ ਹੋ ਕਿ ਪੁਣ ਤੋਂ ਕਿਹਾ ਸੀ ਰਾਹੀਂ ਜਾਂ ਗੈਜੁਅਲ ਰਾਹੀਂ ਆਲ ਤਰ੍ਹਾਂ ਡਾਕੂਮੈਂਟ ਦੁਕਾਨਾਲੇ ਡਾਕੂਮੈਂਟ ਦੁਕਾਨਾਲ ਤੋਂ ਇਲਾਵਾ ਨੈਚਸਾਰੀ ਕਲ ਸਕੇਦਾ ਦੀ ਚਿਰਕੁਰੇਸ਼ਨ ਹਜ਼ੂਰ ਹੋ ਸਕੇਦਾ ਚਿਰਕੁਰੇਸ਼ਨ ਹਜ਼ੂਰ ਵੀ ਚਾਹੀਦਾ ਹੁੰਦਾ, ਦਰੁਸਤ ਕਹਿੰਦੇ ਫਿਰ ਹੋਇਆ। ਕਹਿੰਦੇ ਨੈਲਾ ਤ੍ਰਾਂਜ਼ਿਤੋ 3 ਵਰਸ ਹੋ ਕੌਨਫੀਨ ਦੀ ਇਤਾਲੋ ਸਵਿਜ਼ੇਰਾ ਪੁਣ ਤੇ ਦੀ ਕਿਹਾ ਸੋ ਦੀ ਗਜਿਓਲੋ ਲਸਕੇ ਦਾ ਚਿਕੁਰੇਸ਼ਨ ਹੈ, ਇਸਕੇ ਦਾ ਚਿਕੁਰੇਸ਼ਨ ਹੈ ਵਾ ਕੰਪਲੀਟ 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 ਹੋਵੇਗਾ। ਸੋ ਤੁਸਕਰੀ ਤੋਂ ਤਿੱਤੋ ਲਾ ਰਹੇ ਤਿੱਤੋ ਲਾ ਰਹੇ, ਕਹਿੰਦੇ ਜਿਹੜਾ ਮਾਲਕ ਹੈ ਦਿਲਾ ਇੰਪਰੈਸ ਦਲ ਦੀ ਟਰਾਂਸਪੋਰਟ ਤੋਂ, ਜਿਹੜਾ ਮਾਲਕ ਹੈ ਕੰਪਨੀ ਦਾ ਜਿਹੜਾ ਟਰਾਂਸਪੋਰਟ ਕਰ ਲੱਗੀ ਹੈ, ਨਹੀਂ ਜਿਹੜਾ ਔਤੀਸ ਤਾਂ ਆਉਂਦਾ ਉਹਦੇ ਸਿਗਨੇਚਰ ਵਗੈਰਾ ਹੋਣੇ ਚਾਹੀਦੇ ਨੇ ਅਤੇ ਇੰਪਰੈਸਾ ਦੇ, ਜੇ ਕਿਉਂਕਿ ਟਰਾਂਸਪੋਰਟ ਤਾਂ ਔਤੀਸ ਤਾਂ ਨੇ ਕਰਨਾ ਨਾ, ਇਸ ਕਰਕੇ ਇਹ ਗਲਤ ਕਿਨੇ ਫਾਲਸ ਹੋਇਆ। ਨੈਲ ਤ੍ਰਾਂਜ਼ਿਤ ਤੋਂ 3 ਵਰਸ ਹੋਏ ਇਤਾਲ ਹੋਏ ਸਵਿਜ਼ੇਰਾ ਈ ਪੁਣਤੋ ਦੀ ਗਿਆ ਸੋਕੋ ਦੀ ਗਜਿਓਲੋ ਇਸਕੇ ਦਾ ਜਿਗਰੇਸ਼ਨ ਹੈ ਕੰਪਲੀਟਾਤਾ ਸੋ ਤੁਸਕ੍ਰਿਤੋ ਦਾ ਐਸਪੇਰਤਾਤੋਰੇ ਐਸਪੋਰਤਾਤੋਰੇ ਜਿਹੜੇ ਐਕਸਪੋਰਟ ਕਰਨ ਵਾਲੇ ਉਹਨਾਂ ਤਰਫੋਂ ਸੋ ਤੁਸਕ੍ਰਿਤੋ ਹੋਣਾ ਚਾਹੀਦਾ, ਸੋ ਤੁਸਕ੍ਰਿਤੋ ਦੇ ਆਉਤੀਸਤਾ ਹੋਣਾ ਚਾਹੀਦਾ, ਉਹਦੀ ਨਜ਼ਰ ਹੋਣੀ ਚਾਹੀਦੀ, ਉਹਦੇ ਸਿਗਨੇਚਰ ਹੋਣੇ ਚਾਹੀਦੇ ਨੇ, ਉਹਦੀ ਤਸੱਲੀ ਹੋਣੀ ਚਾਹੀਦੀ ਹੈ, ਇਹ ਐਕਸਪੋਰਤਾਤੋਰੇ ਦਾ ਕੋਈ ਤਲਕ ਨਹੀਂ ਇੱਥੇ, ਇਸ ਕਰਕੇ ਵੀ ਫਾਲਸ ਹੋ। ਲੇਕਿਨ ਨਾਲ ਤ੍ਰਾਂਜੀਤ ਹੋ 3 ਵਰਸ ਹੋ, ਜੇ ਤੁਸੀਂ ਟ੍ਰਾਂਜ ਕਰਦੇ ਹੋ, ਪਾਰ ਕਰਦੇ ਹੋ ਤੁਸੀਂ ਇਤਾਲੋ ਸਵਿਜ਼ੇਰਾ ਦੀ ਇੱਕ ਕੌਨਫੀਨ ਹੈ ਜਿਹੜੇ ਬਾਰਡਰ ਨੇ ਪਹੁੰਚਤੇ ਗਿਆ ਸੋ ਤੂੰ ਉਹਦੀ ਗਜਿਓਲੋ ਤੂੰ ਸਕੇਦਾ ਦੀ ਚਿਕੁਰੇਸ਼ਨ ਹੈ ਵਾ ਕੰਪਲੀਟ ਆ ਤਾਂ ਸਕੇਦਾ ਚਿਕੁਰੇਸ਼ਨ ਕੰਪਲੀਟ ਹੋਵੇਗਾ। ਸੋ ਤੂੰ ਸਕ੍ਰੀਤੋ ਦਾ ਸਪੇਡੀਜੋਨੇਰੇ, ਜੇ ਸਪੇਡੀਜੋਨੇਰੇ ਦਾ ਵੀ ਇੱਥੇ ਕੋਈ ਤਲਕ ਨਹੀਂ ਹੈ, ਵੀ ਸਿਰਫ ਉਹਤੀ ਇਸਦਾ ਤਰਫੋਂ ਸੋ ਤੂੰ ਸਕ੍ਰੀਤੋ ਹੋਣਾ ਚਾਹੀਦਾ, ਇਸ ਕਰਕੇ ਗਲਤ ਨਹੀਂ ਫਾਲਸ ਹੋਇਆ। ਲੇਕਿਨ ਵੇ ਇਲ ਤ੍ਰਾਂਜੀਤ ਤ੍ਰਾਂਜੀਤ ਤ੍ਰੈ ਤੋਰੀ ਸਵਿਜ਼ੇਰੀਆ 3 ਵਰਸੋ ਦੀ ਉਹਨਾਂ ਪੁਣਤ ਕਿਆਸੋ ਦੀ ਉਹਨਾਂ ਗਜਿਓਲੋ ਅਲਤਰ ਡਾਕੂਮੈਂਟ ਤੋਂ ਗੁਨਾਹ ਲੇਕਿਨ ਡਾਕੂਮੈਂਟ ਤੋਂ ਗੁਨਾਹ ਤੋਂ ਇਲਾਵਾ ਦੀ ਤ੍ਰਾਂਜੀਤੋ ਦੀ ਨਚਸੀਤਾ ਡੀ ਦੀ ਹੈ ਡਾਕੂਮੈਂਟੋ ਦੀ ਟਰਾਂਸਪੋਰਟ ਤੋਂ, ਡਾਕੂਮੈਂਟ ਟਰਾਂਸਪੋਰਟ ਤੋਂ ਜਿਹੜਾ ਨਾ ਇਹ ਕੌਣ ਤੋਂ ਪ੍ਰੋਪੀਓ ਦੇ ਲਈ ਚਾਹੀਦਾ ਹੁੰਦਾ ਹੈ। ਦੇਖੋ ਜੀ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਕੌਣ ਤੋਂ ਤਰਜੀਹ ਕਰ ਰਹੇ ਹਾਂ, ਠੀਕ ਹੈ ਸਰ, ਕਿ ਇਹ ਗਲਤ ਨਹੀਂ ਫਾਲਸ ਹੋਇਆ। ਇਹ ਕਹਿੰਦੇ ਬੇ ਤ੍ਰਾਂਸ ਪਰ ਤ੍ਰਾਂਜੀਤ ਤ੍ਰਾਂਜੀਤਾਰੇ ਦਲ ਤਰਾਏ ਤੋੜੀ ਇਸ ਵਿਜ਼ੇਰੀਆ ਉਸ 3 ਵਰਸ ਹੋਏ ਕੌਨਫੀਨ ਦੀ ਪੁਣਤ ਕਿਆਸੋ ਇਹਦਾ ਦੀ ਗਜਿਓਲੋ ਅਲਤਰੇ ਡਾਕੂਮੈਂਟੋ ਦੋਗਾਨਾ ਲਈ ਤ੍ਰਾਂਜੀਤ ਨੈਚਸਾਰੀ ਲਾ ਫਤੂਰਾ, ਕਹਿੰਦੇ ਡਾਕੂਮੈਂਟ ਜੇ ਦੋਗਾਨਾ ਦਿੰਦੇ ਉਹਨਾਂ ਤੋਂ ਇਲਾਵਾ ਫਤੂਰਾ ਵੀ ਚਾਹੀਦਾ ਹੁੰਦਾ ਹੈ, ਗਲਤ ਕਿਨੇ ਫਾਲਸ ਹੋਇਆ ਤਾਂ ਫਤੂਰਾ ਸ਼ੁਰੂ ਕੋਈ ਨਹੀਂ ਪੁੱਛਦੇ ਬਾਰਡਰਾਂ 'ਤੇ ਵੀ ਇੱਥੇ, ਇਸ ਕਰਕੇ ਇਹ ਗਲਤ ਕਿਨੇ ਫਾਲਸ ਹੋਇਆ, ਇਸਕੇ ਦਾ ਹਜ਼ੂਰ ਹੋਵੇ ਤਾਂ ਠੀਕ ਹੈ, ਨੈਚਸਾਰੀ ਲਾ ਫਤੂਰਾ ਫਤੂਰਾ ਚਾਹੀਦਾ, ਇਹ ਗਲਤ ਕਿਨੇ ਫਾਲਸ ਹੋਇਆ। ਕੰਪਨੀ ਤਰਫੋਂ ਆ ਰਿਹਾ ਜੀ, ਕੰਪਨੀ ਆਥੋਰਾਈਜ਼ਡ ਹੈ ਅਤੇ ਉਹਨਾਂ ਡਾਕੂਮੈਂਟ ਸਾਰੇ ਫਰਾਮ ਕੀਤੇ ਹੋਣਗੇ ਦੁਕਾਨਾਂ ਜਾਂ ਦੁਕਾਨਾਂ ਦੇ ਇਲਾਵਾ ਜਿਹੜੇ ਬਾਰਡਰਾਂ ਦੇ ਜਿਹੜੇ ਡਾਕੂਮੈਂਟ ਚਾਹੀਦੇ ਨੇ ਇਹਦੇ ਵਿੱਚ ਇਹ ਫਤੂਰਾ ਨਹੀਂ ਚਾਹੀਦਾ ਹੈ ਵੀ ਫਾਲਸ ਹੋ। ਕਹਿੰਦੇ ਪਰ ਤ੍ਰਾਂਜ਼ਿਤਾਰੇ ਤ੍ਰੈਤੋਰੀਆ ਸਵਿਜ਼ੇਰੀਆ, ਜੇ ਤੁਸੀਂ ਟ੍ਰਾਂਸ ਕਰਦੇ ਹੋ ਤ੍ਰੈਤੋਰੀ ਸਵਿਜ਼ੇਰੀਆ ਵਿੱਚ ਸਵਿਜ਼ਰਲੈਂਡ ਦੇ ਇਲਾਕੇ 'ਚ ਟ੍ਰਾਂਸ ਕਰਦੇ ਹੋ ਆ 3 ਵਰਸੋ ਕੌਨਫੀਨ ਹੈ ਪੌਂਦ ਅਤੇ ਕਿਆਸੋ ਗੱਜੋ ਆਲ ਤਰੇ ਵਾਲਾ ਡਾਕੂਮੈਂਟ ਦੀ ਦਗੋਨਾਲ ਹੋਈ ਦੇ ਇਲਾਵਾ ਜਿਹੜੇ ਡਾਕੂਮੈਂਟ ਜਿਹੜੇ ਦੁਕਾਨ ਦੇ ਨੇ ਤ੍ਰਾਂਜ਼ਿਤ ਨੈਸਾਰੀਆ ਤਿਲ ਇਲ ਕਾਰਨ ਤੀਰ, ਕਹਿੰਦੇ ਇਹਦੇ ਤੋਂ ਇਲਾਵਾ ਜਿਹੜੇ ਡਾਕੂਮੈਂਟ ਦੁਕਾਨਾਂ ਵਾਲੇ ਚਾਹੀਦੇ ਨੇ ਦੀ ਇਹਦੀ ਤ੍ਰਾਂਜੀਤ ਦੀ ਨਚਸਾਰੀਆ ਕਰਨ ਤੀਰ ਚਾਹੀਦੇ। ਦੇਖੋ ਜੀ ਸਵਿਜ਼ਰਲੈਂਡ ਦੇ ਪਾਰ ਕਰਨ ਲਈ ਤੁਹਾਨੂੰ ਕਰਨ ਤੀਰ ਨਹੀਂ ਚਾਹੀਦਾ ਹੈ, ਵੀ ਕਰਨ ਤੀਰ ਹੋਣ ਜਿਹੜੇ ਕਨਵੈਨਸ਼ਨ ਨੂੰ ਮੰਨਦੇ ਨਾ
ਉਹਨਾਂ ਵਾਲੀ ਚਾਹੀਦੀ ਹੈ। ਯੂਰਪ ਦੇ ਵਿੱਚ ਵੈਸੇ ਹੀ ਚੈੱਕ ਗੱਡੀਆਂ ਚੈੱਕ ਘੱਟ ਹੀ ਹੁੰਦੀਆਂ ਨੇ, ਸਮਾਨ ਚੈੱਕ ਘੱਟ ਹੀ ਹੁੰਦੇ ਨੇ, ਅਤੇ ਟ੍ਰਾਂਜ਼ਿਟ ਕਰਨ ਲਈ ਸਿਰਫ, ਕਿਉਂਕਿ ਤੁਸੀਂ ਕਿਹੜਾ ਸਮਾਨ ਟਰਾਂਸਪੋਰਟ ਕਰ ਰਹੇ ਹੋ ਸਵਿਟਜ਼ਰਲੈਂਡ ਦੇ ਵਿੱਚ, ਤੁਸੀਂ ਟ੍ਰਾਂਜ਼ਿਟ ਕਰਨ ਦਾ ਮੰਗ ਰਹੇ ਹੋ, ਸਿਰਫ ਟ੍ਰਾਂਜ਼ਿਟ ਤੋਂ ਉਤਰਿਆ ਤੋਂ ਸਵਿਜ਼ ਏਰੀਆ, ਸਿਰਫ ਟ੍ਰਾਂਜ਼ਿਟ ਕਰਨਾ, ਉਹਦੇ ਲਈ ਕਾਰਨ ਤੀਰ ਹੋਣਾ ਲਾਜ਼ਮੀ ਨਹੀਂ ਹੈ। ਕਾਰਨ ਸਥਿਰ ਜਿਹਨਾਂ ਕੇਸਾਂ ਵਿੱਚ ਹੁੰਦਾ ਸਿਰਫ ਉਹਨਾਂ ਕੇਸਾਂ 'ਚ ਹੀ ਹੁੰਦਾ, ਠੀਕ ਹੈ। ਇਹਦੇ ਵਿੱਚ ਸਮਾਨ ਵਗੈਰਾ ਚੈੱਕ ਨਹੀਂ ਹੁੰਦਾ ਹੈ, ਵੀ ਜਿਸ ਸੀਲਬੰਦ ਸਮਾਨ ਹੋ ਜਾਣਾ, ਮੰਨ ਲਓ ਇੱਥੋਂ ਰਸ਼ੀਆ ਜਾਣਾ, ਇੱਥੋਂ ਤੁਰਕੀ ਜਾਣਾ ਸਮਾਨ, ਇੱਥੋਂ ਸੀਲਬੰਦ ਕਰ ਦੇਣਗੇ, ਇੱਥੋਂ ਚੈੱਕ ਕਰਕੇ ਸੀਲਬੰਦ ਕਰਨਗੇ, ਅੱਗੇ ਤੁਰਕੀ ਜਾ ਕੇ ਖੋਲ੍ਹਣਗੇ, ਬਾਕੀ ਭਾਵੇਂ 10 ਬਾਰਡਰ ਆਉਣ ਵਿੱਚ ਕੋਈ ਹੱਥ ਨਹੀਂ ਲਾਉਣ ਲਗਾਇਆ ਵੀ ਠੀਕ ਹੈ ਸਰ, ਕਿ ਇਹ ਵੀ ਕੁਐਸਚਨ ਫਾਲਸ ਹੋਇਆ। ਅਤੇ ਚੈਪਟਰ ਨੰਬਰ ਹੋ ਗਿਆ ਸਾਡਾ 17 ਖਤਮ, ਅੱਗੇ ਸ਼ੁਰੂ ਕਰਾਂਗੇ ਅਸੀਂ ਚੈਪਟਰ ਨੰਬਰ 18। ਅਤੇ ਜੇ ਵੀਡੀਓ ਵਧੀਆ ਲੱਗਿਆ ਜ਼ਰੂਰ ਸ਼ੇਅਰ ਕਰੋ ਉਸ ਕੰਮ ਤੋਂ ਕੰਮ ਉਹਨਾਂ ਬੰਦਿਆਂ ਲਈ ਜਿਹਨਾਂ ਨੂੰ ਲੋੜ ਹੈ, ਜਿੰਨਾ ਜਿਹੜੇ ਚੀਕੂਚੀ ਕਰਨਾ ਚਾਹੁੰਦੇ ਨੇ, ਜਿਹੜੇ ਚੀਕੂਚੀ ਨੂੰ ਮੁਸ਼ਕਲ ਸਮਝਦੇ ਨੇ। ਮਿਲਾਂਗੇ ਜੀ ਵੀਡੀਓ ਵਿੱਚ, ਤਦ ਤੱਕ ਇਜਾਜ਼ਤ ਦਿਓ, ਫੀ ਅਮਾਨ ਅੱਲਾਹ।